जस टीवी देख रहे तुसी, मैं के पी सिंह टू द पॉइंट तुहाडा सब का स्वागत करता है। तो पंजाब दे विच सियासी रौला पिया होया, तो इस प्रोग्राम का आगाज मैं दो लाइनां दे नाल करना चाहुंदा। हुण इन्ना शोर शराबा है कि कुछ भी समझ नहीं आउंदा। वह भी दिन सी कि तारिआं नाल गल्लां कीतीआं सन, पर हुण तारिआं ते सितारिआं दे विचाले पंजाब दे मसले पासे कीते जा रहे हैं, तो चेहरे अके लिआंदे जा रहे हैं। तो इन सारे सवालों के विचाले एक मॉडल की लड़ाई शुरू हो चुकी है पंजाब दे विच। कोई कहिंदा दिल्ली मॉडल चाहिए पंजाब नूं, कोई कहिंदा पंजाब नूं आधा मॉडल चाहिए। तो इन्हां मॉडल की लड़ाई का सच की हैगा, इस पिछे सोच की हैगी है, इन सारे सवालों के जवाब है जिहड़े लभने पैणगे। तो सवाल क्यों पुछांगे, पंजाब नूं किहड़े मॉडल की लोड़। वड्डा सवाल इक्को पुछांगे इस डिबेट के, वड्डा सवाल असीं इह पुछांगे पंजाब नूं लीह ते लिआउण लई सियासत नूं की करन दी लोड़ है। वैसे सियासत साडी सलाह किन्नी मानदी है तो अपने आप सवाल हैगा, पर इस मंच के जरिए असीं इह सवाल खड़ा करन दी कोशिश जरूर करांगे। पैनल साडा मौजूद है, उन्हां तुहाडा तारुफ करवाउणा, डॉक्टर पहला गर्ग एक्टिविस्ट ने। डॉक्टर पहला गर्ग अक्सर पिंडां दे मॉडल की गल करते, ग्राम सभा के मॉडल की गल करते हैं, ये कहिंदे आ कि लोकतंत्र का ढांचा जे इत्थों ही मजबूत होना है तो फिर ही पंजाब भी बेहतर होवेगा तो देश भी बेहतर होगा, तो भविख है जिहड़ा उज्ज्वल हो जाएगा। डॉक्टर गर्ग सर, बहुत स्वागत है सर तुहाडा। शुक्रिया जी, बहुत बहुत। हरदीप सिंह किंगरा कांग्रेस स्पोक्सपर्सन है, ये बड़े उच्च अहुदिआं ते रहे आ, तो इन्हां नूं पता है कि मॉडल कितों चलते हैं, तो कितने जाके मॉडल फेल होंगे, तो कितने जाके मॉडल पास होंगे। इस करके हरदीप सिंह किंगरा हरों सद किंगरा साहब, बहुत स्वागत है सर तुहाडा। मनविंदर सिंह ग्यासपुरा आम आदमी पार्टी स्पोक्सपर्सन है, पिंडा विच रहिंदे आ, पिंडा दी गल हुंदी आ, पर इन्हां दे सुप्रीमो है जिहड़े वो गल दिल्ली मॉडल की करते हैं, पूरी पार्टी दिल्ली मॉडल की गल करती है, पंजाब नूं पंजाब मॉडल चाहिए, दिल्ली मॉडल चाहिए, सवाल इन्हां तों होवेगा जरूर। ग्यासपुरा जी तुहाडा बहुत स्वागत है। अरजीत सिंह कलेर श्रोमणी अकाली दल स्पोक्सपर्सन है, इन्हां अगे भी सवाल मॉडल वाला होना, पर इन्हां अगे सवाल यह भी होगा कि पंजाब नूं कैप्टन मॉडल चाहिए, बादल मॉडल चाहिए, जां केजरीवाल मॉडल चाहिए, सिद्धू मॉडल चाहिए, जां पंजाब नूं किसी होर मॉडल जरूरत हैगी है, ये अकाली दल तों सवाल होगा। पंजाब की बहुत पुरानी ये धिर है, तो लगातार संघी ढांचे लड़ाई भी लड़ती रही है, हुण पता नहीं ये मुद्दा कित्थे गवाच गया। कलेर साहब तुहाडा बहुत स्वागत है। सब तो पहला सवाल डॉक्टर गर्ग तुहानूं करना चाहूँगा। डॉक्टर गर्ग सर, एक तो मॉडल जिहड़ा हुंदा ना सर, मैं जिन्ना कि इकनोमिक्स पढ़िया सर, उस मॉडल नूं ते जिहड़ा सियासी मॉडल नूं समझण विच मैनूं बड़ी दिक्कत आ रही है। डॉक्टर गर्ग सर, मैनूं थोड़ा जिहा क्लीयर कर दिओ सर, ये मॉडल है की चीज़ है। देखो थोड़ी दिक्कत सही है, क्योंकि जब असीं मॉडल की गल करते हैं असीं आपदे असली मुद्दों तो भटक के नकल की गल करते हैं, भी वह गुजरात पहला रौला पाया गया, गुजरात मॉडल, गुजरात मॉडल, गुजरात मॉडल, फिर दिल्ली मॉडल, दिल्ली मॉडल, दिल्ली मॉडल, फिर कोई कुछ कोई कुछ। पंजाब सब तो पहला अपने आप च एक मॉडल से, भाखड़ा डैम सब तो पहला पंजाब च बनया, PGI पंजाब दे विच बनया, कोई एडिया वड्डिया इंस्टीट्यूट होर किते नहीं बनी सी, ऑल इंडिया इंस्टीट्यूट बनी जां कलकत्ते दे विच इक पब्लिक हेल्थ इंस्टीट्यूट बनी सी, जिपमर पांडी च बनी सी, किसी देश देश किसी सूबे दे विच एडी वड्डी इंस्टीट्यूट नहीं सी, वह भी पंजाब च बनी। सो पंजाब ने जे हरा इनकलाब है तां वी पंजाब दा ही है, जे असीं कहीए वी एमरजेंसी दे खिलाफ किसी ने लड़ाई करी वो भी अपने आप च एक मॉडल सी, वह भी पंजाब ने ही करी, बाकी तो चुप्पी करके रह गए थी। सो पंजाब का अपना एक, वैसे तो पंजाब का नहीं मैं कहाँगा, सारे भारत के वख वख तरह दियां बोलियां भाषा होने के कारण इतों का विकास का मॉडल भी अपना अपना रहना है, सिर्फ सियासत का मॉडल इन्ना क इको जहा रहना है कि जिन्ना चिर उस संविधान के दायरे के अंदर है, उदू बाद लोकल जी भी स्थानक जिहड़ियां वखरेवे ने वह फिर भी रहेंगे, फिर भी तौर तरीके रहेंगे। सो जब असी आर्थिक मॉडल एक हुण उहदा कारण की है, असी शिकार की हो गए, जिवें मोदी साहब ने कहता, हुण तो सुप्रीम कोर्ट ने कहता एक राशन कार्ड, एक वोटर, एक टैक्स, एक कानून, हर चीज़ च एक जद करोगे तो तुसीं इहदा मतलब भारत की जिहड़ी भिन्नता उहनूं भी विभिन्नता नूं भी नुकसान पहुँचा रहे हो, तो भारत के संविधान नूं भी संविधान दीआं धज्जियां उड़ा रहे हो, जिहड़ा संविधान कहिंदा है Part India that is part is a union of states. कितने दिखाई नहीं भाई country है, union of states है। So ज़्यादा सी इस पासे model दी गल कर दिया तो ये असी अपने आप ही जेड़ा federalism है, जेड़े सूबे दे अधिकार ने वो तो कितना कितने मुनकर हो गया। ठीक है सर, डॉक्टर गर्ग बहुत वधिया तरीके नाल समझाता। मैं पहला अकाली दल का व्यू पॉइंट जरूर लैना चाहूँगा, उस तो बाद मैं कांग्रेस से आम आदमी पार्टी को चाहूँगा। अर्जी सिंह कलेर, मॉडल पंजाब का अपने आप विच बहुत वड्डा, डॉक्टर गर्ग ने जिस तरीके समझाया, कुरबानियां नाल भरिया इतिहास आ पंजाब का, तुहाडी पार्टी ने तुहाडी धिर ने मोर्चे बहुत लाए है, संघी ढांचे के मुद्दे की गल तुसीं बहुत करदे सीगे,
ਹੁਣ ਸੰਘੀ ਢਾਂਚੇ ਦੇ ਮੁੱਦੇ ਤੁਸੀਂ ਕਿਉਂ ਪਾਸੇ ਹੋ ਗਏ? ਨਹੀਂ ਕਿਪ ਜੀ, ਕੋਈ ਸੰਘੀ ਢਾਂਚੇ ਦੇ ਮੁੱਦੇ ਤੋਂ ਅਸੀਂ ਪਾਸੇ ਨਹੀਂ ਹੋਏ ਹੈਗੇ। ਔਰ ਦੂਸਰੀ ਗੱਲ, ਮੈਂ ਗਰਗ ਸਾਹਿਬ ਦੀ ਗੱਲ ਬਿਲਕੁਲ 100% ਸਹਿਮਤ ਹਾਂ ਕਿ ਪੰਜਾਬ ਆਪਣੇ ਆਪ ਦੇ ਵਿੱਚ ਦੇਸ਼ ਨੂੰ ਦਿਸ਼ਾ ਦਿਖਾਉਂਦਾ ਜਦੋਂ ਵੀ ਦਿਖਾਈ ਹੈ। ਔਰ ਦੂਸਰੀ ਵੱਡੀ ਗੱਲ ਹੈ, ਪੰਜਾਬ ਨੂੰ ਕਿਸੇ ਮਾਡਲ ਦੀ ਲੋੜ ਨਹੀਂ, ਪੰਜਾਬ ਨੂੰ ਇੱਕ ਸੀਰੀਅਸ ਲੀਡਰਸ਼ਿਪ ਦੀ ਅਤੇ ਗਵਰਨੈਂਸ ਦੀ ਲੋੜ ਹੈ ਜੋ ਪਿਛਲੇ 4.5 ਸਾਲ ਤੋਂ ਪੰਜਾਬ ਦੇ ਵਿੱਚੋਂ ਗਾਇਬ ਹੈ। ਔਰ ਦੂਸਰੀ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਜੋ ਚੀਜ਼ਾਂ ਨੇ, ਪੰਜਾਬ ਤਾਂ ਪਹਿਲਾਂ ਹੀ ਜਿਹੜੇ ਲੋਕ ਉਰੇ ਆ ਕੇ ਕੋਈ ਮਾਡਲ ਦੀ ਗੱਲ ਕਰਦੇ ਨੇ ਔਰ ਬਣਾਉਣ ਦੀ ਗੱਲ ਕਰਦੇ, ਪੰਜਾਬ ਉਹਨਾਂ ਤੋਂ 10-12 ਕਦਮ ਅੱਗੇ ਚੱਲ ਰਿਹਾ ਉਹ ਚੀਜ਼ਾਂ ਦੇ ਵਿੱਚ। ਸੋ ਪੰਜਾਬ ਨੂੰ ਤਾਂ ਸਿਰਫ ਅਤੇ ਸਿਰਫ ਅਗਰ ਕਿਸੇ ਚੀਜ਼ ਦੀ ਲੋੜ ਹੈ ਉਹ ਗਵਰਨੈਂਸ ਦੀ ਹੈ, ਇਸ ਸਟੇਟ ਨੂੰ ਅੱਗੇ ਲੈ ਕੇ ਜਾਣ ਦੀ ਲੋੜ ਹੈ। ਉਰੇ ਜਿਹੜੇ ਇਹਦੇ ਕੋਲ ਆਪਣੇ ਨੈਚੁਰਲ ਰਿਸੋਰਸਿਸ ਆ ਉਹਨਾਂ ਨੂੰ ਪਛਾਣ ਕੇ ਉਹਨਾਂ ਨੂੰ ਵਰਤ ਕੇ ਇਸ ਪੰਜਾਬ ਨੂੰ ਅੱਗੇ। ਤੁਸੀਂ ਇਹ ਤਾਂ ਮੰਨਦੇ ਹੋ ਨਾ ਪੰਜਾਬ ਨੂੰ ਕਰਪਸ਼ਨ ਫ੍ਰੀ ਮਾਡਲ ਦੀ ਤਾਂ ਲੋੜ ਹੈਗੀ ਆ, ਇਹ ਤਾਂ ਮੰਨਦੇ ਕਿ ਨਹੀਂ ਮੰਨਦੇ? ਕੇਪੀ ਜੀ, ਕਰਪਸ਼ਨ ਤਾਂ ਵਰਲਡ ਵਾਈਡ ਪ੍ਰੋਬਲਮ ਹੈ, ਇਹ ਤਾਂ ਸਾਰੇ ਕਿਤੇ ਹੀ। ਅਗਰ ਤੁਸੀਂ ਕਰਪਸ਼ਨ ਫ੍ਰੀ ਦੀ ਆਪਾਂ ਗੱਲ ਕਰਾਂਗੇ, ਇਹ ਇੱਕ ਬਹੁਤ ਹਾਈਪੋਥੈਟੀਕਲ ਸਿਚੁਏਸ਼ਨ ਹੈ, ਬਟ ਹਾਂ ਇਹਨੂੰ ਕਰਬ ਕਰਨ ਦੀ ਕਿਤੇ ਨਾ ਕਿਤੇ ਜਿਹੜੇ ਮਾਫੀਆ ਜਿਹੜਾ ਹੁਣ 4.5 ਸਾਲ ਦੇ ਵਿੱਚ ਜੋ ਪੰਜਾਬ ਦੀ ਲੁੱਟ ਅੱਜ ਚੱਲ ਰਹੀ ਹੈ ਔਰ ਜੋ ਚੈਨਲਾਂ ਦੇ ਉੱਤੇ ਵੀ ਚੱਲ ਰਹੀ ਹੈ, ਉਹ ਠੀਕ ਹੈ, ਮੈਂ ਉਸ ਗੱਲ ਨਾਲ ਸਹਿਮਤ ਹਾਂ ਕਿ ਉਹਨੂੰ ਵੀ ਰੋਕਣ ਦੀ ਲੋੜ ਹੈ, ਪਰ ਜੇ ਕਰਪਸ਼ਨ ਨੂੰ ਤੁਸੀਂ ਲਾਰਜਰ ਪਰਸਪੈਕਟਿਵ 'ਚ ਦੇਖੋਗੇ ਤਾਂ ਇਹ ਸਾਰੇ ਵਿਸ਼ਵ ਦੀ ਪ੍ਰੋਬਲਮ ਹੈ। ਠੀਕ ਹੈ, ਮਨਮਿੰਦਰ ਸਿੰਘ ਗਿਆਸਪੁਰਾ, ਤੁਹਾਡੀ ਧਿਰ ਵਾਰ ਵਾਰ ਇੱਥੇ ਆ ਕੇ ਕਹਿੰਦੀ ਹੈ ਪੰਜਾਬ ਦੇ ਵਿੱਚ ਉੱਧਰ ਦਿੱਲੀ ਤੋਂ ਲੀਡਰ ਆਉਂਦੇ ਆ, ਉਸ ਤੋਂ ਬਾਅਦ ਤੁਸੀਂ ਉਸ ਲਾਈਨ ਨੂੰ ਟੋ ਕਰਦੇ ਹੋ ਕਿ ਪੰਜਾਬ ਨੂੰ ਦਿੱਲੀ ਮਾਡਲ ਦੀ ਲੋੜ ਹੈਗੀ ਹੈ, ਕੇਜਰੀਵਾਲ ਮਾਡਲ ਦੀ ਲੋੜ ਹੈਗੀ ਹੈ। ਗਿਆਸਪੁਰਾ ਜੀ, ਅਸੀਂ ਤੁਹਾਡੇ ਸਿਆਸੀ ਬਿਆਨਬਾਜ਼ੀਆਂ ਤੱਕ ਤਾਂ ਸੀਮਤ ਹੈ ਸਾਰੇ, ਪਰ ਧਰਾਤਲ ਜੇ ਤੁਸੀਂ ਉਤਰੋਗੇ ਗਿਆਸਪੁਰਾ ਜੀ, ਮੈਨੂੰ ਇਸ ਤੁਹਾਡੇ ਬਿਆਨ ਦੇ ਉੱਤੇ ਬੜਾ ਸ਼ੱਕ ਹੈ ਸਰ। ਗਿਆਸਪੁਰਾ ਜੀ, ਦੇਖੋ, ਕੇਜਰੀਵਾਲ ਦਿੱਲੀ ਦੇ ਵਿੱਚ 3 ਵਾਰ ਸਰਕਾਰ ਬਣਾ ਚੁੱਕੇ ਔਰ ਦੂਸਰੀ ਵਾਰ ਜਦੋਂ ਉਹਨਾਂ ਨੇ ਤੀਸਰੀ ਵਾਰ ਸਰਕਾਰ ਬਣਾਈ ਹੈ ਤੇ ਉਹਨਾਂ ਨੇ ਵੋਟਰਾਂ ਨੂੰ ਇਹ ਅਪੀਲ ਕੀਤੀ ਹੈ ਕਿ ਜੇ ਮੇਰਾ ਕੰਮ ਤੁਹਾਨੂੰ ਠੀਕ ਲੱਗਿਆ ਤਾਂ ਮੈਨੂੰ ਵੋਟਾਂ ਪਾਇਓ, ਅਦਰਵਾਈਜ਼ ਵੋਟਾਂ ਨਾ ਪਾਇਓ। ਬੇਸਿਕਲੀ ਜਿਹੜਾ ਪੰਜਾਬ ਹੈ, ਪੰਜਾਬ ਦੀਆਂ ਸਮੱਸਿਆਵਾਂ ਤੇ ਦਿੱਲੀ ਦੀਆਂ ਸਮੱਸਿਆਵਾਂ ਅੰਤਰ ਹੈ, ਇਸ ਗੱਲ ਲਈ ਅਸੀਂ ਐਡਮਿਟ ਕਰਦੇ ਹਾਂ। ਪਰ ਗੱਲ ਜਿੱਥੇ ਆ ਜਾਂਦੀ ਹੈ ਕਿ ਚੰਗੇ ਰਾਜ ਪ੍ਰਬੰਧ ਦੀ, ਗੁੱਡ ਗਵਰਨੈਂਸ ਦੀ, ਪੰਜਾਬ ਦੇ ਵਿੱਚ ਗੁੱਡ ਗਵਰਨੈਂਸ ਦੀ ਕਮੀ ਹੈ। ਅਸੀਂ ਜਿਹੜਾ ਰਾਜ ਦੇ ਮਾਡਲ ਦੀ ਗੱਲ ਕਰਦੇ ਹਾਂ, ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਕਿ ਬੇਗਮਪੁਰਾ ਸ਼ਹਿਰ ਕੋ ਨਾ ਹੋ, ਨਾ ਉੱਥੇ ਸਾਰਿਆਂ ਦਾ ਨਾਲ ਇੱਕੋ ਜਿਹਾ ਵਰਤਾ ਹੋਵੇ, ਔਰ ਜਿਹੜੇ ਅੱਜ ਚੋਰ ਬਣੇ ਹੋਏ ਲੋਕ ਨੇ, ਜਿਹੜੇ ਕਿ ਵੱਡੇ ਵੱਡੇ ਡਾਕੂ ਨੇ, ਜਿਹੜੇ ਪੰਜਾਬ ਦੇ ਹੱਕ ਹਕੂਕਾਂ ਨੂੰ ਖਾ ਰਹੇ ਨੇ। ਕੱਲ ਕੀ ਸੀ ਦਿੱਲੀ ਦੇ ਵਿੱਚ ਕਿ ਚੰਗੇ ਤਰ੍ਹਾਂ ਜਿਹੜੇ ਪੁਲਾਂ ਦੇ ਉੱਤੇ 450 ਕਰੋੜ ਰੁਪਈਆ ਲੱਗਦਾ ਸੀ, ਉਹ 150 ਕਰੋੜ ਦੇ ਵਿੱਚ ਕੰਪਲੀਟ ਕਰਕੇ ਬਾਕੀ ਦੇ ਜਿਹੜੇ ਬਚਦੇ ਪੈਸੇ ਨੇ ਉਹ ਲੋਕਾਂ ਦੀ ਡਿਵੈਲਪਮੈਂਟ ਤੇ ਲਾਏ ਜਾ ਰਹੇ ਨੇ। ਬੇਸਿਕਲੀ ਲੀਕੇਜ ਰੋਕਣ ਦੀ ਗੱਲ ਹੈ, ਜਿਹੜੀ ਮੇਨ ਗੱਲ ਹੈਗੀ ਆ, ਜਿਹੜੀ ਹਰ ਜਗ੍ਹਾ ਦੇ ਉੱਤੇ ਕਰਪਸ਼ਨ ਆ ਉਹ ਰੋਕਣ ਦੀ ਗੱਲ ਹੈ। ਕੋਈ ਇਹ ਨਹੀਂ ਕਿ ਦਿੱਲੀ ਵਾਲੀਆਂ ਜਿਹੜੀਆਂ ਪਾਲਿਸੀਆਂ ਨੇ ਉਹ ਜਾ ਕੇ ਲਾਗੂ ਕਰਨੀਆਂ। ਮੈਨੂੰ ਤੁਹਾਡੀ ਗੱਲ ਦੇ ਵਿੱਚ ਵਜਨ ਲੱਗਿਆ ਕਿ ਪੰਜਾਬ ਤੇ ਦਿੱਲੀ ਦੀਆਂ ਸਮੱਸਿਆਵਾਂ ਵੱਖ ਵੱਖ ਹੈ। ਸਰ ਫਿਰ ਤੁਸੀਂ ਇਸ ਨੂੰ ਇਸ ਤਰੀਕੇ ਵੀ ਪ੍ਰਭਾਸ਼ਿਤ ਕਰਦੇ ਹੋ ਨਾ, ਇਸ ਤਰੀਕੇ ਵੀ ਪ੍ਰਭਾਸ਼ਿਤ ਕਰੋ ਕਿ ਜਿਹੜਾ ਦਿੱਲੀ ਦਾ ਕਰਪਸ਼ਨ ਫ੍ਰੀ ਮਾਡਲ ਆ, ਅਸੀਂ ਉਸ ਦੀ ਗੱਲ ਕਰਦੇ ਹਾਂ, ਇਹਨੂੰ ਸਰ ਤੁਸੀਂ ਪਿੰਨ ਪੁਆਇੰਟ ਕਿਉਂ ਨਹੀਂ ਕਰਦੇ? ਤੁਸੀਂ ਟੋਟਲੀ ਸਰ ਦਿੱਲੀ ਮਾਡਲ ਕਹਿ ਕੇ ਪ੍ਰਚਾਰ ਰਹੇ ਹੋ, ਪੰਜਾਬ ਦੇ ਲੋਕ ਵੀ ਕਨਫਿਊਜ਼ ਹੋ ਰਹੇ ਸਰ, ਮੈਨੂੰ ਤਾਂ ਖੁਦ ਨਹੀਂ ਸਮਝ ਆ ਰਹੀ ਸੀ, ਮੈਂ ਅੱਜ ਸਮਝਣ ਲਈ ਡਿਬੇਟ ਰੱਖ ਲਈ ਸਰ। ਬਿਲਕੁਲ ਇਹ ਗੱਲ ਨਹੀਂ ਹੈ, ਦਿੱਲੀ ਮਾਡਲ ਤਾਂ ਗੱਲ ਹੋ ਰਹੀ ਹੈ ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਉੱਥੇ ਗੁੱਡ ਗਵਰਨੈਂਸ ਚੱਲ ਰਹੀ ਹੈ, ਜਿਸ ਤਰੀਕੇ ਨਾਲ ਪਹਿਲਾਂ ਸ਼ੀਲਾ ਦੀਕਸ਼ਿਤ ਨੇ ਉੱਥੇ ਦਿੱਲੀ ਦੇ ਵਿੱਚ ਲੋਕਾਂ ਦਾ ਲਹੂ ਚੂਸਿਆ ਔਰ ਉੱਥੇ ਹਰ ਜਗ੍ਹਾ ਦੇ ਉੱਤੇ ਕਰਪਸ਼ਨ ਤੇ ਭ੍ਰਿਸ਼ਟਾਚਾਰ ਦਾ ਬੋਲਬਾਲਾ ਰਿਹਾ, ਔਰ ਉਹ ਜਿਹੜੀ ਆ ਚੰਗੀਆਂ ਚੀਜ਼ਾਂ ਨੇ ਪੰਜਾਬ ਨੂੰ ਇੱਕ ਕਰਪਸ਼ਨ ਫ੍ਰੀ ਜਿਸ ਤਰੀਕੇ ਦੇ ਨਾਲ ਨਹੀਂ ਰਹੇ, ਸ਼ੀਲਾ ਦੀਕਸ਼ਿਤ ਨਹੀਂ ਰਹੇ ਗਿਆਸਪੁਰਾ ਜੀ, ਸ਼ੀਲਾ ਦੀਕਸ਼ਿਤ ਨਹੀਂ ਰਹੇ, ਤੁਸੀਂ ਤਾਂ ਸ਼ੀਲਾ ਦੀਕਸ਼ਿਤ ਨੂੰ ਵੀ ਕਿਹਾ ਸੀ ਜੇਲ੍ਹ ਚ ਟੰਗ ਦਿਆਂਗੇ ਅਸੀਂ, ਕਿਹਾ ਸੀ ਕਿ ਨਹੀਂ? ਸ਼ੀਲਾ ਦੇਖੋ, ਸ਼ੀਲਾ ਦੀਕਸ਼ਿਤ ਦੇ ਕੀਤੇ ਹੋਏ ਬਿਜਲੀ ਦੇ ਜਿਹੜੇ ਸਮਝੌਤੇ ਸੀ ਰੱਦ ਕੀਤੇ ਨੇ, ਨਹੀਂ ਰੱਦ ਕੀਤੇ ਨੇ, ਨਹੀਂ ਰੱਦ ਹੋਇਆ ਇੱਕ ਵੀ ਸਮਝੌਤਾ, ਦਿੱਲੀ ਰੱਦ ਨਹੀਂ ਹੋਇਆ। ਗਿਆਸਪੁਰਾ ਸਾਹਿਬ ਦੇਖੋ, ਤੁਸੀਂ ਫੈਕਟਸ ਦੇ ਉੱਤੇ ਗੱਲ ਕਰੋ, ਦਿੱਲੀ ਇੱਕ ਵੀ ਪੀਪੀਏ ਰੱਦ ਨਹੀਂ ਹੋਇਆ। ਮੈਂ ਵਾਪਸ ਆ ਜਾਵਾਂ, ਰਿਕਾਰਡ ਦੀ ਗੱਲ ਹੈ, ਕਲੀਅਰ ਸਰ ਮੈਂ ਵਾਪਸ ਆ ਜਾਊਂਗਾ, ਇਸ ਸਵਾਲ ਤੇ ਵਾਪਸ ਆ ਜਾਊਂਗਾ। ਇੱਕ ਮਿੰਟ, ਮੈਂ ਹਰਦੀਪ ਸਿੰਘ ਕਿੰਗਰਾ ਹੁਣ ਲਿਆਵਾਂ ਵਿੱਚ, ਇੱਕ ਮਿੰਟ, ਇੱਕ ਮਿੰਟ ਪਲੀਜ਼। ਗਿਆਸਪੁਰਾ ਜੀ ਇੱਕ ਮਿੰਟ ਆ ਰਿਹਾ ਸਰ, ਗਿਆਸਪੁਰਾ ਜੀ ਆ ਰਿਹਾ, ਗਿਆਸਪੁਰਾ ਜੀ ਸਰ ਆ ਰਿਹਾ, ਆ ਰਿਹਾ, ਆ ਰਿਹਾ ਸਰ। ਹਰਦੀਪ ਸਿੰਘ ਕਿੰਗਰਾ, ਤੁਹਾਡੀ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹੈ ਕਿੰਗਰਾ ਸਾਹਿਬ, ਤੁਹਾਡੀ ਪਾਰਟੀ ਦੀ ਸਰਕਾਰ ਹੁੰਦਿਆਂ ਇੱਥੇ ਸਵਾਲ ਖੜੇ ਹੋਣਾ ਸ਼ੁਰੂ ਹੋ ਗਏ, ਪੰਜਾਬ ਮਾਡਲ ਨਹੀਂ, ਜ਼ਰੂਰਤ ਨਹੀਂ ਹੈ, ਦਿੱਲੀ ਮਾਡਲ ਜ਼ਰੂਰਤ ਹੈਗੀ ਹੈ। ਤੁਹਾਡੇ ਕੁਝ ਕਾਂਗਰਸ ਦੇ ਲੀਡਰ ਹੁਣ ਅਕਾਲੀ ਦਲ ਵੀ ਕਹਿਣ ਲੱਗ ਪਿਆ ਕਿ ਪੰਜਾਬ ਦਾ ਆਪਦਾ ਮਾਡਲ ਹੀ ਬਿਹਤਰੀਨ ਹੈਗਾ। ਕਿੰਗਰਾ ਸਾਹਿਬ, ਇਹ ਮਾਡਲ ਵਾਲੀ ਲੜਾਈ ਤੁਸੀਂ ਕੋਈ ਸ਼ੁਰੂ ਕਰਵਾਤੀ ਪੰਜਾਬ ਦੇ ਵਿੱਚ? ਪੰਜਾਬ ਤੁਹਾਡੇ ਹੱਥੋਂ ਨਿਕਲ ਗਿਆ, ਤੁਸੀਂ ਪੰਜਾਬ ਨੂੰ ਸਾਂਭ ਨਹੀਂ ਸਕੇ? ਕਿੰਗਰਾ ਸਾਹਿਬ, ਕੇਪੀ, ਇੱਕ ਬੜੀ ਪੁਰਾਣੀ ਕਹਾਵਤ ਹੈ ਪੰਜਾਬੀ ਦੀ, ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ।
ਉਹ ਕਹਾਵਤ ਦੇ ਮੁਤਾਬਕ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਹੜਾ ਹੈ ਉਹ ਰੈਵਨਿਊ ਦਾ ਸੋਰਸ ਵੇਖਣਾ ਪੈਂਦਾ ਹੈ। ਦੂਜੀ ਗੱਲ ਮੈਂ ਡਿਵੈਲਪਮੈਂਟ ਬਾਰੇ ਆਪਣੇ ਸਾਰੇ ਮਿੱਤਰਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਆਮ ਆਦਮੀ ਪਾਰਟੀ ਦੇ ਨੂੰ ਵੀ ਤੇ ਅਕਾਲੀ ਦਲ ਦੇ ਨੂੰ ਵੀ, ਭਾਈ ਡਿਵੈਲਪਮੈਂਟ ਮਾਡਲ ਜਿਹੜੇ ਹੁੰਦੇ ਆ ਉਹ ਪੋਲੀਟੀਕਲੀ ਨਿਊਟਰਲ ਹੁੰਦੇ ਆ। ਉਹਨਾਂ ਨੇ ਕਾਂਗਰਸ ਤੋਂ ਕੁਛ ਨਹੀਂ ਲੈਣਾ, ਉਹਨਾਂ ਨੇ ਅਕਾਲੀ ਦਲ ਤੋਂ ਕੁਛ ਨਹੀਂ ਲੈਣਾ, ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਕੁਛ ਨਹੀਂ ਲੈਣਾ। ਦੋ ਚੀਜ਼ਾਂ ਡਿਵੈਲਪਮੈਂਟ ਮਾਡਲ ਦੇ ਵਿੱਚ ਬਹੁਤ ਜ਼ਰੂਰੀ ਹੁੰਦੀਆਂ, ਇੱਕ ਹੁੰਦੀ ਹੈ ਕੰਟੀਨਿਊਟੀ ਆਫ ਦੀ ਡਿਵੈਲਪਮੈਂਟ ਪ੍ਰੋਸੈਸ, ਇੱਕ ਹੁੰਦਾ ਹੈਗਾ ਕਿ ਨੋਟ ਡੂਇੰਗ ਇਟ ਔਨ ਪੋਲੀਟੀਕਲ ਬੇਸਿਸ। ਤੀਜੀ ਗੱਲ ਜਿਹੜੀ ਹੈ ਮਾਡਲ ਦੇ ਵਿੱਚ ਹੁੰਦੀ ਹੈ ਡਿਵਾਈਡ, ਇਕਨੋਮਿਕ ਡਿਵਾਈਡ ਹੈ ਸੋਸਾਇਟੀ ਦੇ ਵਿੱਚ, ਡਿਜੀਟਲ ਡਿਵਾਈਡ ਹੈ ਸੋਸਾਇਟੀ ਦੇ ਵਿੱਚ, ਐਜੂਕੇਸ਼ਨ ਡਿਵਾਈਡ ਹੈ ਸੋਸਾਇਟੀ ਦੇ ਵਿੱਚ, ਹੈਲਥ ਡਿਵਾਈਡ ਹੈ ਸੋਸਾਇਟੀ ਦੇ ਵਿੱਚ। ਇੱਕੋ ਜਿਹੀਆਂ ਸਿਹਤ ਸੇਵਾਵਾਂ ਸਭ ਨੂੰ ਅਵੇਲੇਬਲ ਨਹੀਂ ਹੈ, ਇੱਕੋ ਜਿਹੀ ਐਜੂਕੇਸ਼ਨ ਸਭ ਨੂੰ ਅਵੇਲੇਬਲ ਨਹੀਂ ਹੈ, ਇੱਕੋ ਜਿਹੀ ਖੁਰਾਕ ਸਭ ਨੂੰ ਅਵੇਲੇਬਲ ਨਹੀਂ ਹੈ। ਜਦੋਂ ਇੰਨੀ ਭਿੰਨਤਾ ਹੋਵੇ ਸੋਸਾਇਟੀ ਦੇ ਵਿੱਚ, ਡਿਵਾਈਡ ਹੋਵੇ, ਉਦੋਂ ਜਿਹੜੀਆਂ ਤੁਹਾਡੀਆਂ ਸਕੀਮਾਂ ਹੈ ਉਹ ਐਂਡੈਮਿਕ ਹੋਣੀਆਂ ਚਾਹੀਦੀਆਂ, ਪੈਂਡੈਮਿਕ ਨਹੀਂ ਹੋਣੀਆਂ ਚਾਹੀਦੀਆਂ। ਐਂਡੈਮਿਜ਼ਮ ਜਿਹੜਾ ਹੈ ਉਹ ਡਿਵੈਲਪਮੈਂਟ ਦੇ ਵਿੱਚ ਇੱਕ ਬਹੁਤ ਅਹਿਮੀਅਤ ਰੱਖਦਾ ਜੇ ਤੁਸੀਂ ਪੜ੍ਹੋ ਤਾਂ। ਬਾਕੀ ਜੇ ਅਕਾਲੀਆਂ ਨੇ ਕੁਛ ਕਰਤਾ ਤਾਂ ਕਾਂਗਰਸੀਆਂ ਨੂੰ ਨਹੀਂ ਢਾਉਣਾ ਚਾਹੀਦਾ। ਤੇ ਮੇਰੇ ਵੀਰ ਕਲੇਅਰ ਨੂੰ ਇੱਕ ਬੇਨਤੀ ਹੈ ਕਿ ਜਿੱਥੇ ਦੇਸ਼ ਖੜਾ ਹੈ, ਜੇ ਗ੍ਰੀਨ ਰੈਵੋਲੂਸ਼ਨ ਲਿਆਂਦੀ ਹੈ ਤਾਂ ਅਕਾਲੀ ਦਲ ਦਾ ਰੋਲ ਨਹੀਂ ਸੀ ਉਹਦੇ ਵਿੱਚ, ਮੈਂ ਕਹਿਣਾ ਨਹੀਂ ਚਾਹੁੰਦਾ। ਉਹ ਪੰਜਾਬੀਆਂ ਨੇ ਲਿਆਂਦੀ ਹੈ ਤੇ ਸਰਕਾਰ ਕਾਂਗਰਸ ਦੀ ਸੀ, ਇਹ ਵੱਖਰੀ ਗੱਲ ਹੈ। ਠੀਕ ਹੈ, ਜਿਹੜੀ ਇਹ ਗੱਲਾਂ ਨਾ ਕਰੋ, ਡਿਵੈਲਪਮੈਂਟ ਇਜ਼ ਪੋਲੀਟੀਕਲੀ ਨਿਊਟਰਲ। ਚਲੋ, ਜੇ ਤੁਸੀਂ ਡਿਵੈਲਪਮੈਂਟ ਪੋਲੀਟੀਕਲੀ ਨਿਊਟਰਲ ਨਹੀਂ ਮੰਨਦੇ, ਤੁਸੀਂ ਕਦੇ ਡਿਵੈਲਪਮੈਂਟ ਨਹੀਂ ਕਰ ਸਕਦੇ। ਚਲੋ, ਚੰਗੀਆਂ ਸਕੀਮਾਂ ਅਕਾਲੀ ਦਲ ਦੀਆਂ ਕਾਂਗਰਸ ਢਾਦੂ, ਕਾਂਗਰਸ ਦੀਆਂ ਚੰਗੀਆਂ ਸਕੀਮਾਂ ਅਕਾਲੀ ਦਲ ਢਾਦੂ, ਤੇ ਆਮ ਆਦਮੀ ਪਾਰਟੀ ਦੋਹਾਂ ਦੀਆਂ ਢਾਦੂ। ਇਹ ਤਾਂ ਕਹਿੰਦੇ ਸੀ ਲਾਲ ਬੱਤੀ ਨਹੀਂ ਲਾਉਣੀ, ਇਹ ਤਾਂ ਕਹਿੰਦੇ ਸੀ ਸਿਕਿਉਰਿਟੀ ਨਹੀਂ ਲੈਣੀ, ਵੱਡਾ ਘਰ ਨਹੀਂ ਲੈਣਾ। ਅੱਜ ਦੇਖੋ ਅਸੀਂ ਵੀਡੀਓ ਪਾਇਆ ਉਹਦੇ ਚ ਕੇਜਰੀਵਾਲ। ਚਲੋ, ਮੈਂ ਛੋੜਾ ਬ੍ਰੇਕ ਲੈ ਲਵਾਂ ਸਰ, ਇੱਕ ਛੋੜਾ ਬ੍ਰੇਕ ਲੈ ਲਵਾਂ, ਬ੍ਰੇਕ ਤੋਂ ਵਾਪਸ ਆਉਂਗਾ। ਕੇਂਗਰਾ ਸਾਹਿਬ ਠੀਕ ਹੈ ਸਰ, ਰੁਕ ਜਾਓ ਸਰ, ਕੇਂਗਰਾ ਸਾਹਿਬ ਰੁਕ ਜਾਓ, ਕੇਂਗਰਾ ਸਾਹਿਬ ਰੁਕ ਜਾਓ ਸਰ, ਮੈਂ ਆ ਰਿਹਾ ਸਰ, ਵਾਪਸ ਆ ਰਿਹਾ। ਇੱਕ ਮਿੰਟ ਮਿਸਟਰ ਗਿਆਸਪੁਰ ਆ ਰਿਹਾ ਸਰ, ਆ ਰਿਹਾ। ਠੀਕ ਹੈ ਸਰ, ਕੇਂਗਰਾ ਸਾਹਿਬ ਠੀਕ ਹੈ ਸਰ, ਠੀਕ ਹੈ ਸਰ। ਚਲੋ ਕੇਂਗਰਾ ਸਾਹਿਬ, ਇੱਕ ਛੋੜਾ ਬ੍ਰੇਕ ਲੈ ਲਈਏ ਆਪਾਂ, ਬ੍ਰੇਕ ਤੋਂ ਵਾਪਸ ਆਵਾਂਗੇ। ਇਹ ਮਾਡਲ ਵਾਲੀ ਲੜਾਈ ਆ ਜਿਹੜੀ, ਉਸ ਦਾ ਅੰਤ ਕਿਵੇਂ ਹੋਵੇਗਾ, ਜਾਂ ਮਾਡਲ ਦੇ ਵਿੱਚ ਮੁੱਦੇ ਆ ਕਿਤੇ ਗਾਇਬ ਤਾਂ ਨਹੀਂ ਹੋ ਜਾਣਗੇ, ਜਾਂ ਮਾਡਲ ਵਿੱਚ ਸਿਰਫ ਜਿਹੜੇ ਸਿਆਸੀ ਚਿਹਰੇ ਆ ਕਿਤੇ ਉਹ ਤਾਂ ਨਹੀਂ ਅੱਗੇ ਆ ਜਾਣਗੇ। ਤੁਸੀਂ ਹੈਗੇ ਕਿ ਨਹੀਂ ਹੈਗੇ ਵਿੱਚ ਪੰਜਾਬੀ, ਮੈਂ ਤੁਹਾਡਾ ਸਵਾਲ ਕਰ ਰਿਹਾ। ਵਾਪਸ ਆ ਰਿਹਾ ਪੰਜਾਬ ਨੂੰ ਲੀਹ 'ਤੇ ਲਿਆਉਣ ਲਈ ਸਿਆਸਤ ਨੂੰ ਕੀ ਕਰਨ ਦੀ ਲੋੜ। ਗਿਆਸਪੁਰਾ ਜੀ, ਪੰਜਾਬ ਦਾ ਜਿਹੜਾ ਖੇਤੀ ਮਾਡਲ ਹੈ, ਜਾਂ ਪੰਜਾਬ ਦਾ ਮੈਂ ਇਹ ਕਹਾਂ ਕਿ ਖੇਤੀ ਦਾ ਜਿਹੜਾ ਢਾਂਚਾ, ਉਹਦਾ ਦੇਸ਼ ਦੇ ਵਿੱਚ ਕਿਤੇ ਕੋਈ ਮੁਕਾਬਲਾ ਹੈ? ਗਿਆਸਪੁਰਾ ਜੀ, ਦੇਖੋ, ਪੰਜਾਬ ਦਾ ਜਿਹੜਾ ਖੇਤੀ ਢਾਂਚਾ ਹੈ ਉਹਦਾ ਕਿਤੇ ਮੁਕਾਬਲਾ ਨਹੀਂ ਹੈ। ਪਰ ਅੱਜ ਜਿਸ ਤਰੀਕੇ ਦੇ ਨਾਲ ਸਾਡੇ ਖੇਤੀ ਦੇ ਢਾਂਚੇ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜ਼ਹਿਰਾਂ ਦਾ ਛਿੜਕਾਅ ਹੋ ਰਿਹਾ, ਜਿਸ ਤਰੀਕੇ ਦੇ ਨਾਲ ਬੜੀ ਧੜਾ ਧੜ ਦੇ ਨਾਲ ਥੱਲਿਓਂ ਪਾਣੀ ਕੱਢਿਆ ਜਾ ਰਿਹਾ, ਔਰ ਸੂਏ ਜਿਹੜੇ ਹੈਗੇ ਆ ਸਾਡੇ ਖਤਮ ਕਰ ਦਿੱਤੇ। ਔਰ ਇਹ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਖਤਰਨਾਕ ਹੈ ਸਾਡੇ ਪੰਜਾਬ ਦੇ ਲਈ। ਔਰ ਇਸ ਚੀਜ਼ ਦੇ ਵੱਲ ਕੋਈ ਸਰਕਾਰ ਨੇ ਧਿਆਨ ਨਹੀਂ ਦਿੱਤਾ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ। ਅੱਜ ਥੱਲੇ ਦਾ ਪਾਣੀ ਸਾਡਾ 400-450 ਫੁੱਟ ਤੇ ਚਲਾ ਗਿਆ। ਆਉਣ ਵਾਲੇ, ਮੈਨੂੰ ਨਹੀਂ ਲੱਗਦਾ ਕਿ 50-60 ਸਾਲਾਂ ਦੇ ਵਿੱਚ ਸਾਡੀ ਜਿਹੜੀ ਧਰਤੀ ਹੈ ਇਹਨੂੰ ਕੋਈ ਬੰਜਰ ਬਣਾਉਣ ਤੋਂ ਰੋਕ ਸਕੇਗਾ? ਮੈਂ ਤੁਹਾਡੀ ਇਸ ਚਿੰਤਾ ਨਾਲ ਸਰ ਬਹੁਤ ਸਹਿਮਤੀ ਰੱਖਦਾ, ਬਹੁਤ ਵੱਡੀ ਚਿੰਤਾ ਹੈ ਇਹ। ਸਰ, ਇਸ ਚਿੰਤਾ ਦੇ ਵਿਚਾਲੇ ਜੇ ਆਪਾਂ ਪੰਜਾਬ ਦੇ ਵਿੱਚ ਇਹ ਕਹੀਏ ਕਿ ਕੋਈ ਹੋਰ ਮਾਡਲ ਲਿਆਈਏ ਅਸੀਂ, ਤਾਂ ਸਰ ਉਹ ਵਾਜਬ ਹੈ? ਪੰਜਾਬ ਨੂੰ ਆਪ ਹੀ ਕੰਮ ਕਰਨਾ ਪਊਗਾ ਨਾ ਸਰ, ਜੇ ਖੇਤੀ ਨੀਤੀ ਹੈ ਪੰਜਾਬ ਨੂੰ ਆਪ ਬਣਾਉਣੀ ਪੈਣੀ ਹੈ, ਐਗਰੀਕਲਚਰ ਪਾਲਿਸੀ ਬਣਾਉਣੀ ਪੈਣੀ ਹੈ ਸਰ, ਕੰਮ ਤਾਂ ਕਰਨੇ ਪੈਣੇ ਨਾ ਸਰ, ਖੇਤੀ ਸਟੇਟ ਸਬਜੈਕਟ ਹੈ ਨਾ ਗਿਆਸਪੁਰਾ ਜੀ। ਹਾਂਜੀ, ਅਸੀਂ ਇਸੇ ਗੱਲ ਨਾਲ ਸਹਿਮਤ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਲੈ ਕੇ ਹੀ ਸਾਨੂੰ ਪੰਜਾਬ ਦੀ ਡਿਵੈਲਪਮੈਂਟ ਵੱਲ ਸੋਚਣਾ ਪਏਗਾ। ਔਰ ਆਮ ਆਦਮੀ ਪਾਰਟੀ ਵੀ ਜਿਹੜੀ ਗੱਲ ਤੁਸੀਂ ਗੱਲ ਕਰ ਰਹੇ ਹੋ ਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਦਿੱਲੀ ਮਾਡਲ ਦਾ ਮਤਲਬ ਇਹ ਨਹੀਂ ਹੈ ਕਿ ਦਿੱਲੀ ਦੀਆਂ ਪਾਲਿਸੀਆਂ ਲਿਆ ਕੇ ਇੱਥੇ ਵਰਤਣੀਆਂ ਨੇ ਅਸੀਂ। ਦਿੱਲੀ ਮਾਡਲ ਦਾ ਮਤਲਬ ਇਹ ਹੈ ਕਿ ਕਰਪਸ਼ਨ ਫ੍ਰੀ ਜਿਹੜਾ ਹੈਗਾ ਉਹ ਅਸੀਂ ਪੰਜਾਬ ਦੇ ਵਿੱਚ ਲੈ ਕੇ ਆਉਣਾ, ਗੁੱਡ ਗਵਰਨੈਂਸ ਲੈ ਕੇ ਆਉਣੀ ਹੈ। ਦਿੱਲੀ ਮਾਡਲ ਦਾ ਮਤਲਬ ਇਹ ਹੈ, ਦਿੱਲੀ ਮਾਡਲ ਦਾ ਮਤਲਬ ਹੋਰ ਇਹਦੇ ਚ ਕੋਈ ਅਲੱਗ ਚੀਜ਼ ਨਹੀਂ ਹੈ। ਚਲੋ ਠੀਕ ਹੈ, ਠੀਕ ਹੈ ਗਿਆਸਪੁਰਾ ਜੀ, ਮੈਂ ਇਹੀ ਤਾਕੀਦ ਕਰਦਾ ਪਿਆ, ਤੁਸੀਂ ਜੇ ਵੋਟਰਾਂ ਨੂੰ ਵੀ ਸਰ ਇਹੀ ਸਮਝਾਓ ਨਾ ਤਾਂ ਚੰਗਾ ਲੱਗੂਗਾ, ਕਰਪਸ਼ਨ ਫ੍ਰੀ, ਗੁੱਡ ਗਵਰਨੈਂਸ, ਤੁਸੀਂ ਸਰ ਇਹ ਵੋਟਰਾਂ ਅੱਗੇ ਲੈ ਕੇ ਜਾਓਗੇ ਨਾ ਸਰ, ਚੰਗਾ ਲੱਗੂਗਾ। ਸਰ ਤੁਸੀਂ ਸਾਰਾ ਕੁਛ ਹੀ ਦਿੱਲੀ ਮਾਡਲ ਜਦੋਂ ਪ੍ਰਚਾਰ ਦਿਓ ਨਾ, ਐਂ ਲੱਗਦਾ ਵੀ ਦਿੱਲੀ ਦੀ ਆਬਾਦੀ 2 ਕਰੋੜ ਹੈ, ਪੰਜਾਬ ਦੀ ਆਬਾਦੀ 2 ਕਰੋੜ ਹੋ ਜੂਗੀ। ਦਿੱਲੀ ਦੇ ਵਿੱਚ ਜੇ ਬਿਜਲੀ 200 ਯੂਨਿਟ ਹੈ, ਇੱਥੇ ਵੀ 200 ਯੂਨਿਟ ਫ੍ਰੀ ਮਿਲਣੇ ਸ਼ੁਰੂ ਹੋ ਜਾਣਗੇ, ਜਿਵੇਂ ਇੰਡਸਟਰੀ ਦਾ ਉੱਥੇ ਸਰ 11 ਰੁਪਏ ਚਾਰਜ ਹੈ, 13 ਰੁਪਏ ਹੈ ਕਮਰਸ਼ੀਅਲ ਦਾ, ਜਾਂ ਉਹ ਜਿਹੜੇ ਰੇਟ ਹੈਗੇ ਆ ਸਰ, ਜੇ ਮੈਂ ਐਕੂਰੇਟ ਤੁਹਾਨੂੰ ਦੱਸੂਗਾ ਚੀਜ਼ਾਂ ਤਾਂ ਬੜੀ ਲੰਬੀ ਡਿਬੇਟ ਚੱਲ ਜੂਗੀ। ਉਹੋ ਜਿਹਾ ਮਾਡਲ ਇੱਥੇ ਹੋਊਗਾ,
दिल्ली ਦੇ ਵਿੱਚ ਜਿਵੇਂ ਮੈਟਰੋ ਚੱਲਦੀ ਹੈ ਸਰ ਪੰਜਾਬ ਵਿੱਚ ਵੀ ਚੱਲਣ ਲੱਗ ਪਊਗੀ ਸਰ ਲੋਕ ਇਹ ਭੁਲੇਖੇ ਚ ਸਰ ਮੈਂ ਵੀ ਭੁਲੇਖੇ ਚ ਆ ਤਾਂ ਹੀ ਮੈਂ ਸਰ ਬਹਿਸ ਰੱਖ ਲਈ ਅੱਜ ਮੈਂ ਸਮਝ ਲਵਾਂ ਹੈ ਕੀ ਹੈ ਯਸਪੁਰਾ ਜੀ ਦਿੱਲੀ ਦੇ ਮਾਡਲ ਦਾ ਮਤਲਬ ਤਾਂ ਸਿਰਫ ਇਹੀ ਹੈ ਕਿ ਜਿਸ ਤਰੀਕੇ ਦੇ ਨਾਲ ਮੇਨ ਜਿਹੜੀ ਮੋਟੀ ਗੱਲ ਹੈਗੀ ਆ ਗੁੱਡ ਗਵਰਨੈਂਸ ਦੀ ਗੱਲ ਹੈ ਠੀਕ ਔਰ ਜਿਸ ਤਰੀਕੇ ਸਿਰਫ ਲੀਕੇਜ ਰੋਕਣ ਦੀ ਗੱਲ ਹੈ ਹਰ ਡਿਪਾਰਟਮੈਂਟ ਦੇ ਵਿੱਚ ਲੀਕੇਜ ਬਹੁਤ ਬਹੁਤ ਵੱਡੀ ਪੱਧਰ ਤੇ ਹੋ ਰਹੀ ਹੈ ਚਲੋ ਠੀਕ ਔਰ ਉਸ ਲੀਕੇਜ ਨੂੰ ਰੋਕ ਕੇ ਉਹਨੂੰ ਪੰਜਾਬ ਦੀ ਤਰੱਕੀ ਦੇ ਲਈ ਲਾਉਣਾ ਜਿਹੜਾ ਹੈਗਾ ਉਹੀ ਇੱਕ ਮੈਂ ਸਮਝਦਾ ਕਿ ਚੰਗਾ ਮਾਡਲ ਹੈ ਇਹੀ ਮਾਡਲ ਨੂੰ ਅਪਣਾਉਣ ਦੀ ਗੱਲ ਕੇਜਰੀਵਾਲ ਸਾਹਿਬ ਕਰ ਰਹੇ ਆ ਠੀਕ ਹੈ ਔਰ 300 ਯੂਨਿਟ ਜਿਹੜੀ ਉੱਥੇ 200 ਯੂਨਿਟ ਆ ਇੱਥੇ 300 ਯੂਨਿਟ ਜੇ ਅਗਰ ਸੇਮ ਅਗਰ ਕਾਪੀ ਕਰਨੀ ਹੁੰਦੀ ਤੇ ਇੱਥੇ ਵੀ 200 ਯੂਨਿਟ ਦੀ ਗੱਲ ਕਰਦੀ ਬਾਕੀ ਦੀ 50% ਦੀ ਗੱਲ ਕਰਦੇ ਅੱਜ ਇੱਥੇ ਅਗਰ 300 ਯੂਨਿਟ ਕੀਤੀ ਆ ਤਾਂ ਕਿਸੇ ਗੱਲ ਨਾ ਕੀਤੀ ਆ ਪੂਰੀ ਜਿਹੜੀ ਹੈਗੀ ਆ ਛਾਣਬੀਣ ਕਰਕੇ ਕੋਖ ਕਰਕੇ ਪੂਰੀ ਇਸ ਚੀਜ਼ ਦੀ ਪਾਲਿਸੀ ਬਣਾ ਕੇ ਅੱਜ ਜੇ ਬੱਚਿਆਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ ਤਾਂ ਇਹਦਾ ਪ੍ਰੋਬਲਮ ਕਿੱਥੇ ਆ ਕਿ ਸਾਡੇ ਕੋਲ ਕੁਆਲਿਟੀ ਐਜੂਕੇਸ਼ਨ ਦੀ ਕਮੀ ਹੈ ਅੱਜ ਕੁਆਲਿਟੀ ਐਜੂਕੇਸ਼ਨ ਦੀ ਸਾਡੇ ਬੱਚਿਆਂ ਨੂੰ ਲੋੜ ਹੈ ਅੱਜ ਤੁਸੀਂ ਦੇਖ ਲਓ ਸਾਡੇ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਬੱਚੇ ਨਾ ਤਾਂ ਕੋਈ ਆਈਆਈਟੀ ਦੇ ਵਿੱਚ ਐਡਮਿਸ਼ਨ ਲੈਂਦਾ ਨਾ ਕੋਈ ਐਨਆਈਟੀ ਦੇ ਵਿੱਚ ਐਡਮਿਸ਼ਨ ਲੈ ਰਿਹਾ ਨਾ ਕੋਈ ਜਿਹੜਾ ਹੈਗਾ ਨੀਟ ਦੇ ਐਗਜ਼ਾਮ ਕਲੀਅਰ ਕਰ ਰਿਹਾ ਸਿਰਫ 2 ਲੀਟਰ ਰੰਗ ਦੇ ਨਾਲ ਕੋਈ ਜਿਹੜਾ ਹੈਗਾ ਸਮਾਰਟ ਸਕੂਲ ਗਿਆਸਪੁਰਾ ਜੀ ਗਿਆਸਪੁਰਾ ਜੀ ਗਿਆਸਪੁਰਾ ਜੀ ਗਿਆਸਪੁਰਾ ਜੀ ਗਿਆਸਪੁਰਾ ਜੀ ਮੈਂ ਤੁਹਾਡੀ ਗੱਲ ਨਾਲ ਇਸ ਨਾਲ ਵੀ ਇਤਫਾਕ ਰੱਖਦਾ ਹਾਂ ਕੁਆਲਿਟੀ ਐਜੂਕੇਸ਼ਨ ਚਾਹੀਦੀ ਹੈ ਪੰਜਾਬ ਦੇ ਵਿੱਚ ਪਰ ਸਰ ਇਸ ਗੱਲ ਨਾਲ ਇਤਫਾਕ ਨਹੀਂ ਰੱਖਦਾ ਕਿ ਸਰਕਾਰੀ ਸਕੂਲਾਂ ਚੋਂ ਨਿਕਲ ਕੇ ਕੋਈ ਆਈਆਈਟੀ ਨਹੀਂ ਗਿਆ ਕੋਈ ਉੱਥੇ ਨਹੀਂ ਗਿਆ ਉੱਥੇ ਨਹੀਂ ਗਿਆ ਸਰ ਇਸ ਗੱਲ ਨਾਲ ਇਤਫਾਕ ਨਹੀਂ ਰੱਖਦਾ ਮੈਂ ਗਿਆਸਪੁਰਾ ਜੀ ਆਪਾਂ ਸਰ ਸਾਰਿਆਂ ਨੂੰ ਇੱਕੋ ਰਸੇ ਨਹੀਂ ਬੰਨ ਸਕਦੇ ਸਰ ਆ ਤਪੜਾਂ ਵਾਲੇ ਸਕੂਲ ਚੋਂ ਪੜੇ ਹੋਏ ਆ ਮੇਰੇ ਸਾਹਮਣੇ ਜਿਹੜੇ ਬੰਦੇ ਬੈਠੇ ਆ ਸਰ ਜੋ ਪਿਛਲੇ 3 ਸਾਲਾਂ ਦਾ ਰਿਕਾਰਡ ਹੈ ਸਰ ਮੈਂ ਕਹਿੰਦਾ ਇਹ ਮੈਨੂੰ ਸਿੱਧੀ ਕਰਾ ਦੇਣ 3 ਸਾਲਾਂ ਦਾ ਰਿਕਾਰਡ ਸਰਕਾਰੀ ਸਕੂਲਾਂ ਦਾ ਠੀਕ ਹੈ ਹਰਦੀਪ ਸਿੰਘ ਇੰਗਰਾ ਠੀਕ ਹੈ ਸਰ ਆ ਰਿਹਾ ਗਿਆਸਪੁਰਾ ਜੀ ਆ ਰਿਹਾ ਹਰਦੀਪ ਸਿੰਘ ਇੰਗਰਾ ਕੁਆਲਿਟੀ ਐਜੂਕੇਸ਼ਨ ਚਾਹੀਦੀ ਹੈ ਪੰਜਾਬ ਦੇ ਵਿੱਚ ਤੁਸੀਂ ਐਵੇਂ ਕਹਿੰਦੇ ਹੋ ਇਹ ਨੰਬਰ 1 ਹੋਗੇ ਕਿੰਗਰਾ ਸਾਹਿਬ ਦੇਖੋ ਮੈਂ ਗਿਆਸਪੁਰਾ ਸਾਹਿਬ ਨੂੰ ਦੱਸ ਦਿੰਨਾ ਕਿ ਮੈਂ ਪਿੰਡਾਂ ਦੇ ਸਕੂਲ 'ਚ ਪੜਿਆ ਤੇ ਸਰਕਾਰੀ ਸਕੂਲਾਂ 'ਚ ਪੜਿਆ ਤੇ ਮੈਂ 1980 ਬੈਚ ਦਾ ਸੈਕੰਡ ਟਾਪਰ ਆ ਮੇਰਾ ਤੇ ਟਾਪਰ ਦਾ ਫਰਕ ਜਿਹੜਾ ਉਹ ਸਿਰਫ 3 ਨੰਬਰਾਂ ਦਾ ਸੀ ਉਹ ਵੀ ਇੰਟਰਵਿਊ 'ਚ ਸੀ ਮੈਂ ਆਪਦੀ ਮਾਰਕਸ਼ੀਟ ਭੇਜ ਦੇਣਾ ਉਹਨਾਂ ਦੀ ਵੀ ਭੇਜ ਦੇਣਾ ਜਵਾਹਰ ਲਾਲ ਉਦੋਂ ਕੇਜਰੀਵਾਲ ਸਾਹਿਬ ਜੰਮੇ ਨਹੀਂ ਸੀ ਸਰ ਪੰਜਾਬ ਦੀ ਗੱਲ ਹੋ ਰਹੀ ਕਿੰਗਰਾ ਸਾਹਿਬ ਪੰਜਾਬ ਦੀ ਗੱਲ ਹੋ ਰਹੀ ਸਰ ਪੰਜਾਬ ਦੀ ਗੱਲ ਹੋ ਰਹੀ ਹੈ ਕਿੰਗਰਾ ਸਾਹਿਬ ਉਹ ਕਾਂਗਰਸ ਦਾ ਰਾਜ ਸੀ ਹਾਂ ਪੰਜਾਬ ਦੇ ਤੁਸੀਂ ਦੇਖੋ ਮੇਰੀ ਪਹਿਲਾ ਪਾਰਟ ਮੈਨੂੰ ਦੱਸ ਲੈਣ ਦਿਓ ਪੰਜਾਬ ਦੇ ਇੱਕ ਮਿੰਟ ਗਿਆਸਪੁਰਾ ਜੀ ਇੱਕ ਮਿੰਟ ਸਰ ਇੰਟਰਪਟ ਨਾ ਕਰੋ ਗਿਆਸਪੁਰਾ ਜੀ ਮੈਂ ਤੁਹਾਨੂੰ ਪੂਰਾ ਵਕਤ ਦੇ ਰਿਹਾ ਪਲੀਜ਼ ਹਾਂ ਕਿੰਗਰਾ ਸਾਹਿਬ ਬੋਲੋ ਪੰਜਾਬ ਦੇ ਵਿੱਚ ਦੋ ਹੀ ਪਬਲਿਕ ਸਕੂਲ ਸੀ ਯਾਦਵਿੰਦਰਾ ਪਬਲਿਕ ਸਕੂਲ ਤੇ ਨਾਭਾ ਪਬਲਿਕ ਸਕੂਲ ਤੀਜਾ ਸੀ ਸੈਨਿਕ ਸਕੂਲ ਕਪੂਰਥਲੇ ਬਾਕੀ ਸਾਰੇ ਸਰਕਾਰੀ ਸਕੂਲ ਸੀ ਤੇ ਪੰਜਾਬ ਦੇ ਵਿੱਚੋਂ 12% ਲੋਕ ਫੌਜ ਚ ਜਾਂਦੇ ਸੀ ਜਰਨੈਲ ਬਣਨ ਅੱਧੇ ਜਰਨੈਲ ਭਾਰਤ ਦੇ ਪੰਜਾਬੀ ਸੀ ਸਿੱਖ ਚਲੋ ਮੈਂ ਸਿੱਖ ਤਾਂ ਕਹਿਣਾ ਪਰ ਪੰਜਾਬੀ ਸੀ ਨਹੀਂ ਕਿੰਗਰਾ ਸਾਹਿਬ ਇਹਦੇ ਵਿੱਚ ਕੋਈ ਸ਼ੱਕ ਨਹੀਂ ਸਰ ਇਤਿਹਾਸ ਤੋਂ ਅੱਗੇ ਹੁਣ ਪਿਛਲੇ 5 ਸਾਲਾਂ ਦੇ ਵਿੱਚ ਕੀ ਹੋਇਆ ਸਰ ਗਿਆਸਪੁਰਾ ਹੋਰਾਂ ਦਾ ਇਹ ਸਪੈਸਿਫਿਕ ਸਵਾਲ ਆ ਤੁਹਾਨੂੰ ਦੇਖੋ ਪਿਛਲੇ 5 ਸਾਲਾਂ ਦੇ ਵਿੱਚ ਸਰਕਾਰ ਨੇ ਕੇਂਦਰ ਦੀ ਸਰਕਾਰ ਨੇ ਇੱਕ ਸਰਵੇ ਕੀਤਾ ਆ ਹੁਣੇ ਪਿੱਛੇ ਜੇ ਮੈਂ ਤਾਂ ਉਹਦੇ ਨਾਲ ਪਤਾ ਨਹੀਂ ਕਿੰਨਾ ਕਿ ਸਹਿਮਤ ਆ ਪਰ ਉਹ ਸਰਵੇ ਦੇ ਮੁਤਾਬਕ ਪੰਜਾਬ ਦਾ ਨੰਬਰ ਵਾਵਾ ਉੱਚਾ ਹੈ ਠੀਕ ਹੈ ਮੈਨੂੰ ਨਹੀਂ ਪਤਾ ਉਹ ਸਰਵੇ ਮੈਂ ਪੜੂੰਗਾ ਉਹਦੇ ਬਾਰੇ ਵੀ ਕੀ ਸੀਗਾ ਠੀਕ ਹੈ ਹੋ ਸਕਦਾ ਗਲਤੀ ਹੋਵੇ ਗਿਆਸਪੁਰਾ ਸਾਹਿਬ ਅੱਸੀ ਜਾਂਦੇ ਆ ਕਿਉਂਕਿ ਦਿੱਲੀ ਦਾ ਨਾਂ ਨਹੀਂ ਆਇਆ ਉਹਦੇ ਚ ਸੋ ਇਸ ਕਰਕੇ ਇਹਨਾਂ ਨੂੰ ਅਸਣ ਦੇ ਭਾਰ ਕੇ ਕੋਈ ਇੱਕ ਮਿੰਟ ਸਰ ਕਿਸੇ ਨੂੰ ਕੋਈ ਸਮਝ ਨਹੀਂ ਆਊਗਾ ਸਰ ਮੈਂ ਚਾਹੁੰਦਾ ਸਮਝ ਆਵੇ ਇਸ ਡਿਬੇਟ ਨੂੰ ਪੋਲੀਟੀਕਲ ਨਾ ਬਣਾਓ ਠੀਕ ਦੇਖੋ ਤੁਹਾਡਾ 17 ਚ ਵੀ ਮਾਨਤਾ ਸੀ ਕੌਲਾ ਤੇ ਅਸੀਂ 22 ਚ ਵੀ ਤੁਹਾਡਾ ਕੌਲਾ ਸਵਾਰ ਕੇ ਮਾਨਤਾ ਚਲੋ ਕਿੰਗਰਾ ਸਾਹਿਬ ਮੈਂ ਵਾਪਸ ਆਊਂਗਾ ਤੁਸੀਂ ਪੋਲੀਟੀਕਲ ਨਾ ਬਣਾਓ ਠੀਕ ਹੈ ਕਿੰਗਰਾ ਸਾਹਿਬ ਵਾਪਸ ਆਊਂਗਾ ਸਰ 17 ਚ ਵੀ ਸੀਗਾ 17 ਚ ਵੀ ਕੇਜਰੀਵਾਲ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ ਠੀਕ ਹੈ ਕਿੰਗਰਾ ਸਾਹਿਬ ਭਾਂਡਾ ਮਾਂਜਿਆ ਪੰਜਾਬੀਆਂ ਨੇ ਚਲੋ ਕਿੰਗਰਾ ਸਾਹਿਬ ਕਿੰਗਰਾ ਸਾਹਿਬ ਵਾਪਸ ਆਊਂਗਾ ਸਰ ਅਸੀਂ ਕਲੀਅਰ ਤੁਸੀਂ ਇਹਨਾਂ ਕੋਲੋਂ ਸਵਾਲ ਠੀਕ ਹੈ ਕਿੰਗਰਾ ਸਾਹਿਬ ਵਾਪਸ ਆਊਂਗਾ ਅਰਸ਼ਦੀਪ ਕਲੇਰ ਤੁਸੀਂ ਵਾਰ ਵਾਰ ਕਹਿੰਦੇ ਹੋ ਕਿ ਡਿਵੈਲਪਮੈਂਟ ਅਸੀਂ ਕੀਤੀ ਗੁੱਡ ਗਵਰਨੈਂਸ ਅਸੀਂ ਦਿੱਤੀ ਸਰ ਸਾਰੇ ਸਵਾਲ ਤੁਹਾਡੇ 'ਤੇ ਹੀ ਹੈ ਪੀਪੀਏ ਵਾਲਾ ਸਵਾਲ ਤੁਹਾਡੇ 'ਤੇ ਖੜਾ ਹੋਇਆ ਜੇ ਟਿਊਬਵੈਲ ਦਾ ਕਨੈਕਸ਼ਨ ਤੁਸੀਂ ਦਿੱਤੇ ਆ ਸਵਾਲ ਉਹਦੇ 'ਤੇ ਵੀ ਖੜਾ ਹੋਇਆ ਪਾਣੀ ਦਾ ਪੱਧਰ ਤੁਹਾਡੇ ਕਰਕੇ ਨੀਵਾਂ ਹੋ ਗਿਆ ਸਰ ਸਾਰੇ ਸਵਾਲ ਤੁਹਾਡੇ 'ਤੇ ਆ ਰਹੇ ਆ ਕਲੇਰ ਸਾਹਿਬ ਕੇਪੀ ਜੀ ਗੱਲ ਇਹ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਤੇ ਵਿਰੋਧੀਆਂ ਦੀ ਸਿਰਫ ਗੱਲਾਂ ਅੱਜ ਉਰੇ ਗਿਆਸਪੁਰਾ ਸਾਹਿਬ ਬੈਠੇ ਨੇ ਕਿੰਗਰਾ ਸਾਹਿਬ ਬੈਠੇ ਨੇ ਮੈਂ ਤਾਂ 2-4 ਸਵਾਲ ਕਰਦਾ ਕਿ ਅਗਰ 4.5 ਸਾਲ ਦੀ ਪਹਿਲਾਂ ਮੈਂ ਕਾਂਗਰਸ ਦੀ ਗੱਲ ਕਰੂੰਗਾ ਕਿ ਕਿੰਗਰਾ ਸਾਹਿਬ ਦੱਸ ਦੇਣ ਸਟੇਟ ਦੇ ਵਿੱਚ ਇੱਕ ਕੋਈ ਵੱਡਾ ਹਾਈਵੇ ਵੱਡਾ ਪ੍ਰੋਜੈਕਟ
लोक भलाई की कोई वड्डी स्कीम पिछलियां खत्म करनी अड डिफरेंट इशू है नवी तुसी की ऐड की वह दस दो और हुण आ जाओ गल जिहड़े दिल्ली वाले ने या 300 यूनिट एक माफ करने वाली गल करन वास्ते केजरीवाल नूं पंजाब आना पैंदा है कित्थे आ पंजाब दे पार्टी तुसी की करदे हो थोड़ा अपना कोई डिसीजन नहीं और दूसरी वड्डी गल है नौकरियां दी बहुत लंबी चौड़ी गल की RTI दी इनफॉर्मेशन है कि 2015 तो 2019 दे विच दिल्ली ने सिर्फ 200 नौकरियां दित्तियां ने केजरीवाल साहब दा ते आप दा की कम है 1 रुपया खर्च के 1 करोड़ रुपया उहदी ऐड ते लाउणा कि किवें करना अज क्यों 450 चों 250 महला क्लीनिका पैसे दे भाव करके बंद हो गई। चलो मैनूं इह स्पष्ट कर दिओ कि क्लियर साहब पंजाब नूं बादल मॉडल की जरूरत है कैप्टन मॉडल की जरूरत है सिद्धू मॉडल जरूरत है केजरीवाल मॉडल जरूरत है पंजाब नूं प्रोग्रेसिव मॉडल की जरूरत है जिहड़ा बादल गवर्नमेंट ने दिता चलो पंजाब नूं उस मॉडल की जरूरत है जिहदे नाल पंजाब की तरक्की होवे और गल्लां ना मारन कोई लोक पंजाब नूं मिस्टर बादल दे प्रोग्रेसिव मॉडल की जरूरत है तुसीं इह कह रहे हो बिल्कुल जरूरत है। चलो ठीक है एक गल मैं ऐड कर दिया प्लीज एक गल ऐड कर दिया उहदे नवजोत सिद्धू की गल हुंदी है जी घरे बह के गल्लां मारन नालों जिदन पावर का महकमा मिलिया सी उहदे च कुछ करके दिखाउंदे फिर असीं मन्नदे सो मैं बार बार कहना कि पंजाब नूं कम करन दी लोड़ है और एक मिंट मैं ग्यासपुरा साहब की गल दा सिद्धू साहब इक गल छड्डो ना सर आपां ग्यासपुरा जवाब दे लई थोड़ी बैठे मॉडल या केजरीवाल पंजाब दे विच आउंदा किस मूह नाल है ग्यासपुरा साहब दसन पंजाब वो तो बहुत अगे है चाहे सबसिडी का मामला होवे चाहे नौकरियां का मामला होवे चाहे डिवेलपमेंट होवे दिल्ली कोई केजरीवाल ने खोद के नहीं कढ़ी धरती चो दिल्ली ओथी सी दिल्ली सेंटर सरकार जिंदियां रहीयां सबने काम कीता तुसी की कीता ओ दसो। चलो शीला दीक्षा वाले कर एक मिनट ग्यासपुरा जी एक मिनट सर ग्यासपुरा जी सर मैं तुहानू कहूंगा सर उदो बोलियो प्लीज ग्यासपुरा जी मैं पूरा वक्त दूंगा तुहानू शीला दीक्षा सरकार ने करप्शन तो नहीं की क्लियर सर केपी जी करप्शन एक अड इशू है करप्शन तो जल बोर्ड च किन्नी होगी चलो अज जेड़ा उरे चड्डा बिठाया हुआ पंजाब च जेड़ा ओदे कोल महकमा है ओ च किन्ने हजार करोड़ दी करप्शन। चलो मैं थोड़ा जिहा ब्रेक लूंगा ब्रेक तो वापस आवांगे और जो 2017 ठीक है टिकटां दे नाते पंजाब दा पैसा लुटिया NRI रोज कहंदे ने चलो मैं थोड़ा ब्रेक लूंगा एक मिनट किसी ने रिकॉर्ड नहीं दित्ता सानू ओदे बारे की कहना आपां होर ही पास चलेगे आपां होर पासे नहीं जाना आपां पंजाब दी गल करनी है मॉडल दी गल हो रही है एक छोटा ब्रेक लवांगे ब्रेक तो वापस आवांगे पंजाब नूं केड़े मॉडल दी लोड़ा सवाल ही है वापस आके फिर पूछूंगा पंजाब नूं लीते लियाउण लई सियासत नूं की करन दी लोड़ा। डॉक्टर गर्ग ये सारी सियासत है जी एक दूजे से तोहमतां ला रही है इल्जाम तराशियां करती पई है इस दे विचाले जिहड़ा संघी ढांचे वाला सवाल है सर वो दबदा पिया। मैं संघी ढांचे वाला सवाल इस करके वार वार खड़ा कर रहा है क्योंकि जिहड़े पंजाब दे टैक्सिस है जां पंजाब दा रेवेन्यू है जां पंजाब नूं जिहड़े उहदे बनदे हक मिलने चाहिए है सर वो मिल नहीं पा रहे जे मैं इधर सरहदां साडियां लगदियां हुसैनी वाला अटारी वाका जे सर वो थोड़े जे खुलन अर्चारा साडा मजबूत होवे इहो जी गल सर कोई पॉलिटिक्स नहीं करदी पई क्यों नहीं करदी पई डॉक्टर गर्ग। केपी जी बड़ा रेलेवेंट सवाल है तुहाडा मैनूं दो बड़े यंग पॉलिटिशियन बैठे ने एक तो चलो सब तो नैक्सट पीढ़ी के ने 10 साल छोटे होने ने 8 साल तो पढ़े बहुत ज़्यादा ने बहुत वड्डे जिम्मेवार उहदे ते रहे ने असी जे पंजाब नूं सही रूप च नहीं देखांगे एक दूजे के उत्ते अदान तरासी जां होर करन दी तिन्नां ने आपदी आपदी गल कही है तिन्नां च सच भी है तिन्नां च गलत भी है किसी का भी कोई ऐ नहीं भी सारा ही सच है तो सारा ही झूठ है। 1981 तक कांग्रेस की सरकार भी रही पंजाब च अकालिया की सरकार भी रही दो बारी अकालिया की भावें दो पांच बारी गिण लो सरदार गुलाम सिंह की तीन बारी रही दो बारी रही फिर बादल साहब की आई फिर बाद च बादल साहब की आई 81-82 तक पंजाब चाहे सिक्ख्या लै लो चाहे सेहत लै लो चाहे खेती लै लो चाहे तुसीं इहदे विच जिवें इन्हां ने कहा है किंगरा साहब ने इह उसे पीरियड दी प्रोडक्ट ने कि नंबर 1 असी चाहुण वाले जां 2 नंबर 'ते आउण वाले उह पंजाब उस वक्त लीड करदा सी हरेक चीज़ दे विच चाहे वह जात पात का मामला है चाहे वह आर्थिक विकास का मामला है चाहे वह पढ़ाई का मामला है चाहे वह सिक्ख्या का मामला है चाहे वह भाईचारे का मामला ईवन भाईचारा ये पंजाबी सूबे की मूवमेंट के बावजूद उस तरीके नाल टुटिया नहीं सो असी सियासत दे विच भी सियासत दे विच जिहड़े नॉर्म सी पंजाब दे उह डेफिनेटली वड्डे सी उहदे विच पैरों वर्गे बड़े तकड़े मैं कहांगा चीफ मिनिस्टर पंजाब दे विच रहे ने ते बादल साहब जब दो वारी आए बादल साहब ने इत्थे 1978 तो जे असी 81 तक देखिए तो एक वक्त क्योंकि नवा मॉडल यह नवा विचार आया सी कि असी हुण एक्सपेंड करिए एक वक्त प्राइमरी स्कूल ते डिस्पेंसरियां
1100 डिस्पेंसरी खुली पंजाब 78 81 ਦੇ ਵਿੱਚ ਭਰਤੀਆਂ ਹੋਈਆਂ ਬਹੁਤ ਜ਼ਿਆਦਾ ਸੋ ਉਹਦੇ ਚਾਹੇ ਨਹੀਂ ਕਿ ਉਹ ਕਦੇ ਕਾਦੀ ਸਰਕਾਰ ਉਦੋਂ ਪਹਿਲਾਂ ਕਾਦੀ ਸਰਕਾਰ ਤੇਜਾ ਸਿੰਘ ਸੀਗੇ ਮਿਨਿਸਟਰ ਬਠਿੰਡੇ ਤੋਂ ਉਹਨਾਂ ਨੇ ਰੂਰਲ ਏਰੀਆ ਦੇ ਵਿੱਚ ਵੀ ਆਪਾਂ ਨੂੰ ਜੀ ਹਸਪਤਾਲ ਖੋਲ੍ਹਣੇ ਜਿਹੜੇ 25-25 ਬੈੱਡ ਦੇ ਹਸਪਤਾਲ ਬਣਾਏ ਜੀ ਉਸ ਤੋਂ ਬਾਅਦ ਕੀ ਹੋਇਆ 8-9 ਸਾਲ ਤੋਂ ਬਾਅਦ ਜਿਹਦੇ ਦੋਨਾਂ ਧਿਰਾਂ ਦੀਆਂ ਸਰਕਾਰਾਂ ਆਈਆਂ ਨੇ ਔਰ 15-15 ਸਾਲ ਦੋਵਾਂ ਧਿਰਾਂ ਨੇ ਰਾਜ ਕਰੇ ਇਹ ਇੱਕ ਦੂਜੇ ਨੂੰ ਬਲੇਮ ਕਰੀ ਜਾਂਦੀਆਂ ਨੇ ਉਹ ਸਾਰੇ ਜੋ ਕਿੰਗਰਾ ਸਾਹਿਬ ਨੇ ਕਿਹਾ ਸੀ ਕਿ ਵਿਕਾਸ ਨਿਊਟਰਲ ਹੁੰਦਾ ਪੋਲੀਟੀਕਲੀ ਵਿਕਾਸ 'ਚ ਇੱਕ ਕੰਟੀਨਿਊਟੀ ਹੁੰਦੀ ਹੈ ਉਹ ਕੰਟੀਨਿਊਟੀ ਆ ਕੇ ਤੋੜਨੀ ਸ਼ੁਰੂ ਕਰਤੀ ਇਹ ਠੀਕ ਹੈ ਤੁਸੀਂ ਆਪਦੀ ਨਵੀਂ ਗੱਲ ਉਹਦੇ 'ਚ ਇੰਟਰੋਡਿਊਸ ਕਰ ਸਕਦੇ ਹੋ ਪਰ ਉਹ ਵਿਕਾਸ ਨੂੰ ਮੇਨਟੇਨ ਕਰਦੇ ਹੋਏ ਉਹਦੇ ਜਿਹੜੀ ਗਲਤੀ ਹੋ ਰਹੀ ਆ ਉਹਨੂੰ ਦੂਰ ਕਰਨਾ ਜਿਹੜਾ ਉਹਦੇ 'ਚ ਹੋਰ ਚੰਗਾ ਹੋ ਸਕਦਾ ਉਹ ਕਰਨਾ ਇਹ ਵਿਕਾਸ ਦਾ ਇੱਕ ਇਸੇ ਕਰਕੇ ਬਿਊਰੋਕਰੇਸੀ ਜਿਹੜੀ ਹੈ ਉਹ ਪਰਮਾਨੈਂਟ ਸਰਕਾਰ ਕਿਉਂ ਮੰਨੀ ਜਾਂਦੀ ਹੈ ਕਿ ਬਿਊਰੋਕਰੇਸੀ ਅਤੇ ਪ੍ਰੋਫੈਸ਼ਨਲ ਬਿਊਰੋਕਰੇਸੀ ਇਹ ਦੋਨੋਂ ਹੀ ਉਸ ਮਾਡਲ ਨੂੰ ਜਿਹੜਾ ਚੱਲ ਰਹੀ ਹੁੰਦਾ ਵਿਕਾਸ ਉਹਨੂੰ ਅੱਗੇ ਵਧਾਉਣ ਦੀ ਗੱਲ ਕਰਦੇ ਨੇ ਔਰ ਮੇਰੇ ਨਾਲ ਇਹ ਕਈ ਇੰਸੀਡੈਂਸਿਸ ਆਏ ਨੇ ਜਿੱਥੇ ਇੱਕ ਸਰਕਾਰ ਨੇ ਪੁਰਾਣੀ ਸਰਕਾਰ ਦਾ ਕੋਈ ਜਿਹੜੀ ਸਕੀਮ ਹੈ ਉਹਨੂੰ ਜੇ ਤੋੜਨ ਦੀ ਕੋਸ਼ਿਸ਼ ਕਰੀ ਔਰ ਆਰਡਰ ਵੀ ਹੋ ਗਏ ਫਾਈਲ 'ਤੇ ਮੈਂ ਫਾਈਲ ਚੁੱਕੇ ਸੀਐਮ ਸਾਹਿਬ ਕੋਲ ਲੈ ਗਿਆ ਜੇ ਜਾਂ ਸੋਰੀ ਮਿਨਿਸਟਰ ਸਾਹਿਬ ਕੋਲ ਉਹਨੇ ਨਾਲ ਦੀ ਨਾਲ ਨੂੰ ਸੈਟਿਸਫਾਈਡ ਕਰਵਾ ਲਿਆ ਵੀ ਕੋਈ ਗੱਲ ਨਹੀਂ ਇਹ ਜ਼ਰੂਰ ਹੈ ਇਹ ਹੋਣਾ ਚਾਹੀਦਾ ਚਾਹੇ ਜਿਹੜੀ ਮਰਜ਼ੀ ਸਰਕਾਰ ਨੇ ਬਣਾ ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਇੱਕ ਤਾਂ ਸਾਨੂੰ ਪੰਜਾਬੀਆਂ ਨੂੰ ਐਜ਼ ਪੰਜਾਬੀ ਇਹ ਮੰਨਣਾ ਪਏਗਾ ਕਿ ਅਸੀਂ 81 ਤੋਂ ਬਾਅਦ ਪਿੱਛੇ ਗਏ ਹਾਂ ਉਦੋਂ ਪਹਿਲਾਂ ਸਾਰੀਆਂ ਸਰਕਾਰਾਂ ਨਹੀਂ ਨੇ ਸਾਰੀ ਤਰ੍ਹਾਂ ਦੀ ਪੋਲੀਟਿਕਸ ਰਹੀ ਹੈ ਹੁਣ ਵੀ ਸਾਰੀ ਤਰ੍ਹਾਂ ਦੀ ਹੈ ਸੋ ਆਪਾਂ ਬਲੇਮ ਕਰਨ ਦੀ ਬਜਾਏ ਆਪਾਂ ਇੰਟਰੋਸਪੈਕਸ਼ਨ ਕਰੀਏ ਅੰਦਰੋਂ ਅੰਦਰ ਝਾਤੀ ਮਾਰੀਏ ਤਾਂ ਅਸੀਂ ਠੀਕ ਹੋਵਾਂਗੇ ਸਰ ਇਸ ਕਰਕੇ ਇਹ ਕਹਿਣਾ ਕਹਿੰਦੇ ਵੀ ਗੱਲੀ ਬਾਤੀ ਮੈਂ ਬੜੀ ਕਰਤੂਤੋਂ ਬੜੀ ਜਠਾਣੀ ਇਹ ਆਪਾਂ ਨਾ ਕਰੀਏ ਦੂਜਾ ਮੈਂ ਇੱਕ ਹੋਰ ਬੇਨਤੀ ਕਰਾਂਗਾ ਇੱਕ ਲਾਈਨ 'ਚ ਉਹ ਇਹ ਹੈ ਇੱਥੇ ਗਵਰਨੈਂਸ ਦੀ ਵੀ ਲੋੜ ਹੈ ਇੱਥੇ ਕਰਪਸ਼ਨ ਦੂਰ ਕਰਨ ਦੀ ਵੀ ਲੋੜ ਹੈ ਇੱਥੇ ਪੋਲੀਟੀਕਲ ਡਿਸੀਜਨ ਮੇਕਿੰਗ ਦੀ ਵੀ ਲੋੜ ਹੈ ਪਰ ਇਹਨਾਂ ਸਾਰਿਆਂ ਵਾਸਤੇ ਪੈਸੇ ਦੀ ਵੀ ਲੋੜ ਹੈ ਪੈਸਾ ਕਿੱਥੋਂ ਆਏਗਾ ਇਹਨਾਂ ਸਾਰਿਆਂ ਵਾਸਤੇ ਵੱਡੀ ਲੋੜ ਕੀ ਹੈ ਵੱਡੀ ਲੋੜ ਹੈ ਸਾਡੇ ਕੋਲ ਅਧਿਕਾਰ ਤਾਂ ਹੋਵੇ ਠੀਕ ਜੰਗਲਾਤ ਸਾਡੇ ਕੋਲ ਨਹੀਂ ਹੈਗੇ ਪਾਣੀ ਸਾਡੇ ਕੋਲ ਨਹੀਂ ਹੈ ਬਿਜਲੀ ਸਾਡੇ ਕੋਲ ਨਹੀਂ 2003 ਦਾ ਐਕਟ ਹੈ ਫਿਰ ਜਿਹੜਾ ਹੈਗਾ ਆਪਣਾ ਖੇਤੀ ਦੇ ਹੁਣ ਕਾਨੂੰਨ ਬਣਾਤੇ ਨੇ GST ਸਾਡਾ ਲਈ ਜਾ ਰਹੇ ਨੇ ਤੇ ਮੈਡੀਕਲ ਐਜੂਕੇਸ਼ਨ ਉਹਨਾਂ ਕੋਲ ਹੈ ਐਜੂਕੇਸ਼ਨ ਉਹਨਾਂ ਕੋਲ ਹੈ ਨਈ ਸਿੱਖਿਆ ਨੀਤੀ ਚ ਲੈ ਲਈ UAPA ਦੇ ਅੰਡਰ ਲਾ ਐਂਡ ਆਰਡਰ ਵੀ ਲੈ ਲਿਆ ਇਹ ਸਾਰੇ ਗਵਰਨੈਂਸ ਕਰੋਗੇ ਕਾਹਦੀ ਦਿੱਲੀ ਦਾ ਆ ਕੇ CBI ਦਾ ਬੰਦਾ ਤੁਹਾਡੇ ਬੰਦਿਆਂ ਨੂੰ ਫੜ ਕੇ ਲੈ ਜੂ ਜਿਹੜੇ ਮਰਜ਼ੀ ਪਾਰਟੀ ਦੀ ਸਰਕਾਰ ਹੈ ਔਰ ਨਜਾਇਜ਼ ਫੜ ਕੇ ਲੈ ਜੀ ਤੁਹਾਨੂੰ ਤਾਂ ਪੁੱਛਣਾ ਹੀ ਨਹੀਂ ਡਟ ਅਗਰ ਮੈਂ ਤੁਹਾਨੂੰ ਤਾਂ ਪੁੱਛਣਾ ਨਹੀਂ ਤੁਹਾਡੇ ਤੱਕ ਪਾਣੀ ਜਿੱਥੇ ਮਰਜ਼ੀ ਭੇਜ ਦੇਣ ਠੀਕ ਠੀਕ ਤੁਹਾਨੂੰ ਤਾਂ ਪੁੱਛਣਾ ਨਹੀਂ ਜੰਗਲਾਤ ਦੇ ਵਿੱਚ ਉੱਥੇ ਠੇਕਾ ਦੇ ਦੇਣਗੇ ਮਰਜ਼ੀ ਦਾ ਨਹੀਂ ਲਾ ਲਿਓ ਜੋ ਰਚਾ ਰੋਪੜ ਦੇ ਜਿਹੜੇ ਹੁਸ਼ਿਆਰਪੁਰ ਦੇ ਜੰਗਲ ਨੇ ਵੇਚ ਦੇਣਗੇ ਉਹ ਤੁਸੀਂ ਕਹਿੰਦੇ ਹੋ ਵੀ ਅਸੀਂ ਕੀ ਕਰ ਸਕਦੇ ਡਟ ਅਗਰ ਮੈਂ ਆਪਾਂ ਨੂੰ ਇਹ ਗੱਲ ਤਿੰਨਾਂ ਤਰ੍ਹਾਂ ਨੂੰ ਤਿੰਨੇ ਇੱਥੇ ਬੈਠੇ ਨੇ ਤਿੰਨ ਮੁੱਖ ਪਾਰਟੀਆਂ ਨੇ ਮੈਂ ਕਹਾਂਗਾ ਮੇਰੀ ਇੱਕੋ ਬੇਨਤੀ ਹੈ ਵੀ ਆਓ ਆਪਾਂ ਇਸ ਆਪਦੀ ਆਪਦੀ ਪੋਲਿਟਿਕਸ ਕਰਦੇ ਹੋਏ ਇੱਕ ਸੀਰੀਅਸ ਡਿਸਕਸ਼ਨਾਂ ਕਰੋ ਸੀਰੀਅਸ ਇਸ ਨਤੀਜੇ ਕੱਢੋ ਵੀ ਆਪਾਂ ਇਸ ਗੱਲ ਦੇ ਉੱਤੇ ਅੱਜ ਕਿਸ ਵਿੱਚ ਰਹਿ ਗਏ ਹਾਂ ਇਹਦਾ ਆਪਾਂ ਹੱਲ ਬਹੁਤ ਵਧੀਆ ਸੁਜੈਸ਼ਨ ਦਿੱਤੀ ਤੁਸੀਂ ਗਿਆਸਪੁਰਾ ਜੀ ਸਰ ਤੁਸੀਂ ਸੰਘੀ ਢਾਂਚੇ ਦੀ ਗੱਲ ਕਿਉਂ ਨਹੀਂ ਕਰਦੇ ਗੇ ਪੂਰਨ ਸਵਰਾਜ ਜੀ ਤੁਸੀਂ ਗੱਲ ਕਰਦੇ ਸੀਗੇ ਜੋ ਤੁਸੀਂ ਅੰਦੋਲਨ ਛੇੜਿਆ ਤੁਹਾਡੀ ਧਿਰ ਨੇ ਉਸ ਤੋਂ ਬਾਅਦ ਪਾਰਟੀ ਬਣੀ ਹੈ ਅਤੇ ਉਦੋਂ ਤੁਸੀਂ ਪੂਰਨ ਸਵਰਾਜ ਦੀ ਗੱਲ ਕਰਦੇ ਪਏ ਸੀ ਹੁਣ ਤੁਸੀਂ ਸੰਘੀ ਢਾਂਚੇ ਦੀ ਗੱਲ ਕਿਉਂ ਨਹੀਂ ਕਰਦੇ ਪਏ ਦੇਖੋ ਹੁਣ ਵੀ ਜਿਹੜੀ ਸਾਡੀ ਲੜਾਈ ਦਿੱਲੀ ਦੇ ਵਿੱਚ ਇਹੀ ਹੈ ਕਿਉਂਕਿ ਦਿੱਲੀ ਦੇ ਵਿੱਚ ਪੂਰਨ ਰਾਜ ਦੀ ਲੜਾਈ ਅੱਜ ਵੀ ਕੇਜਰੀਵਾਲ ਸਾਹਿਬ ਫਰੰਟ ਤੇ ਹੋ ਕੇ ਲੜ ਰਹੇ ਹੈ ਹਰ ਫੈਸਲਾ ਜਿਹੜਾ ਹੈਗਾ ਲੈਫਟੀਨੈਂਟ ਗਵਰਨਰ ਦੇ ਥਰੂ ਹੋ ਕੇ ਆਉਂਦਾ ਔਰ ਉਸਦੀ ਲੜਾਈ ਲਗਾਤਾਰ ਲੜੀ ਜਾ ਰਹੀ ਹੈ ਚਾਹੇ ਕੋਰੋਨਾ ਕਾਲ ਦੇ ਵਿੱਚ ਹੋਵੇ ਪਿੱਛੇ ਤੁਸੀਂ ਦੇਖ ਲਓ ਕਿ ਆਕਸੀਜਨ ਸਪਲਾਈ ਦੀ ਗੱਲ ਹੈਗੀ ਹੈ ਇੰਜੈਕਸ਼ਨ ਸਪਲਾਈ ਦੀ ਗੱਲ ਹੈਗੀ ਆ ਉਸ ਗੱਲ ਤੇ ਹਮੇਸ਼ਾ ਜਿਹੜੀ ਹੈਗੀ ਆ ਕੇਜਰੀਵਾਲ ਸਾਹਿਬ ਫਰੰਟ ਤੇ ਹੋ ਕੇ ਲੜਦੇ ਆ ਔਰ ਪੰਜਾਬ ਦੇ ਵਿੱਚ ਵੀ ਜਦੋਂ ਗਿਆਸਪੁਰਾ ਜੀ ਮੈਂ ਇੱਕ ਗਿਆਸਪੁਰਾ ਜੀ ਮੈਂ ਦੋ ਸਵਾਲ ਕਰ ਰਿਹਾ ਤੁਹਾਨੂੰ ਗਿਆਸਪੁਰਾ ਜੀ ਉਹਦਾ ਜਵਾਬ ਦੇ ਦਿਓ ਮੈਨੂੰ ਪਤਾ ਲੱਗੂ ਤੁਹਾਡੀ ਪਾਰਟੀ ਨੀਤੀ ਕੀ ਹੈ ਸਰ ਤੁਸੀਂ ਸਰ ਪੰਜਾਬ ਦੇ ਪਾਣੀਆਂ ਬਾਰੇ ਖੁੱਲ੍ਹ ਕੇ ਬੋਲ ਸਕਦੇ ਹੋ ਪੰਜਾਬ ਨੂੰ ਪੰਜਾਬੀ ਬੋਲਦੇ ਇਲਾਕੇ ਦੇਣ ਬਾਰੇ ਖੁੱਲ੍ਹ ਕੇ ਬੋਲ ਸਕਦੇ ਸਰ ਮੈਂ ਚੰਡੀਗੜ੍ਹ ਦੀ ਗੱਲ ਨਹੀਂ ਕਰ ਰਿਹਾ ਸਰ ਮੈਂ ਰਾਜਧਾਨੀ ਦੀ ਗੱਲ ਨਹੀਂ ਕਰ ਰਿਹਾ ਸਰ ਤੁਸੀਂ ਸਰ ਬੋਲ ਸਕਦੇ ਹੋ ਇਹਨਾਂ ਬਾਰੇ ਕਦੇ ਕੋਈ ਸਟੇਟਮੈਂਟ ਆਈ ਹੈ ਸਰ ਤੁਹਾਡੀ ਸਰ ਆਮ ਆਦਮੀ ਪਾਰਟੀ ਹਮੇਸ਼ਾ ਹੀ ਰਾਜ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੀ ਹੈ ਪੰਜਾਬ ਦੇ ਜਿਹੜੇ ਪੰਜਾਬ ਦੇ ਮੁੱਦੇ ਨੇ ਜੋ ਪੰਜਾਬ ਦੀਆਂ ਚੀਜ਼ਾਂ ਨੇ ਉਹ ਪੰਜਾਬ ਨੂੰ ਮਿਲਣੀਆਂ ਚਾਹੀਦੀਆਂ ਨੇ ਕਿਉਂਕਿ ਉਹ ਸਟੇਟ ਦੇ ਹੱਕ ਨੇ ਜਿਹੜੇ ਸਟੇਟ ਦੇ ਹੱਕ ਉਹ ਕਦੇ ਵੀ ਖੋਏ ਨਹੀਂ ਜਾ ਸਕਦੇ ਸਰ ਪੰਜਾਬ ਦੇ ਪਾਣੀਆਂ ਬਾਰੇ ਤੁਸੀਂ ਖੁੱਲ੍ਹ ਕੇ ਬੋਲ ਸਕਦੇ ਹੋ ਇੱਕ ਮਿੰਟ ਗਿਆਸਪੁਰਾ ਜੀ ਆਪਾਂ ਸਪੈਸਿਫਿਕ ਚੱਲੀਏ ਨਾ ਸਰ ਥੋੜ੍ਹਾ ਜਿਹਾ ਮੈਂ ਤੁਹਾਨੂੰ ਪੂਰਾ ਵਕਤ ਦੇ ਰਿਹਾ ਪੰਜਾਬ ਦੇ ਪਾਣੀਆਂ ਬਾਰੇ ਸਰ ਖੁੱਲ੍ਹ ਕੇ ਬੋਲਦੇ ਪਏ ਸਰ ਤੁਸੀਂ ਬਿਲਕੁਲ ਬੋਲ ਸਕਦੇ ਆ ਜੀ ਕਿਉਂ ਨਹੀਂ ਬੋਲ ਸਕਦੇ ਸੁਪਰੀਮ ਕੋਰਟ ਦੇ ਵਿੱਚ ਐਫੀਡੇਵਿਟ ਕੀ ਦਿੱਤਾ ਤੁਸੀਂ ਗਿਆਸਪੁਰਾ ਜੀ ਅੱਜ ਤੱਕ ਪਾਣੀਆਂ ਦੇ ਜਿਹੜੇ ਬਿੱਲ ਦੀ ਜਿਹੜੀ ਹੈਗੀ ਆ ਇੱਕ ਕਾਪੀ ਵੀ ਰਾਜਸਥਾਨ ਨੂੰ ਨਹੀਂ ਭੇਜੀ ਕੀ ਕਾਂਗਰਸ ਪਾਰਟੀ ਇਸ ਚੀਜ਼ ਦਾ ਜਵਾਬ ਦੇ ਸਕਦੀ ਹੈ ਕਿ ਉਸ ਗੱਲ ਨੂੰ ਅੱਜ 10 ਸਾਲ 15 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਅਖੀਰ ਦੇ ਵਿੱਚ ਜਦੋਂ ਬਾਦਲ ਸਰਕਾਰ ਗਈ ਹੈ ਕਾਂਗਰਸ ਪਾਰਟੀ ਨੇ ਹਜੇ ਤੱਕ ਇੱਕ ਪੇਜ ਦਾ ਜਿਹੜਾ ਹੈਗਾ ਪਾਣੀਆਂ ਦਾ ਬਿੱਲ ਕਿਉਂ ਨਹੀਂ ਭੇਜਿਆ ਰਾਜਸਥਾਨ ਨੂੰ ਗੱਲ ਤੇ ਗਿਆਸਪੁਰਾ ਜੀ ਗਿਆਸ
ਪਾਣੀ ਦਾ ਪੰਜਾਬ ਪੰਜਾਬ ਅਗਰ ਦਿੱਲੀ ਨੂੰ ਬਿੱਲ ਭੇਜੇਗਾ ਪੰਜਾਬ ਨੇ ਇੱਕ ਬੰਬੀ ਜਿੰਨਾ ਪਾਣੀ ਜਾ ਰਿਹਾ ਦਿੱਲੀ ਨੂੰ ਇਹਨਾਂ ਨੇ ਅੱਜ ਤੱਕ ਦੱਸੋ ਜੇ ਇਹਨਾਂ ਨੇ ਇੱਕ ਵੀ ਬਿੱਲ ਭੇਜਿਆ ਕਾਂਗਰਸ ਪਾਰਟੀ ਦੱਸੇ ਇਸ ਗੱਲ ਦਾ ਜਵਾਬ ਦੇਵੇ ਠੀਕ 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 ਰਾਜਸਥਾਨ ਤੋਂ ਬਿੱਲ ਲੈਣਾ ਚਾਹੀਦਾ ਕਿਉਂ ਨਹੀਂ ਇਹ ਰਾਜਸਥਾਨ ਨੂੰ ਭੇਜਦੇ ਕਿਉਂਕਿ ਉੱਥੇ ਇਹਨਾਂ ਦੀ ਆਪਣੀ ਸਾਂਝੀ ਤੁਸੀਂ ਇੱਕ ਮਿੰਟ ਗਿਆਸਪੁਰਾ ਜੀ ਤੁਸੀਂ ਕਿਹੜੀ ਸਟੇਟ ਨੂੰ ਸਰ ਪਾਣੀ ਦਾ ਬਿੱਲ ਦੇ ਰਹੇ ਹੋ ਹਾਂਜੀ ਕਿਹੜੀ ਸਟੇਟ ਨੂੰ ਪਾਣੀ ਦਾ ਬਿੱਲ ਦੇ ਰਹੇ ਹੋ ਤੁਸੀਂ ਦਿੱਲੀ ਵੱਲੋਂ ਦਿੱਲੀ ਦੀ ਜਿਹੜੀ ਸਟੇਟ ਤੋਂ ਜਿਹਦੇ ਤੋਂ ਬਿੱਲ ਸਾਨੂੰ ਆ ਰਿਹਾ ਉਸ ਨੂੰ ਪਾਣੀ ਦਾ ਬਿੱਲ ਜਾ ਰਿਹਾ ਹਰਦੀਪ ਸਿੰਘ ਕਿੰਗਰਾ ਸਰ ਪਾਣੀ ਤੇ ਤੁਹਾਡਾ ਸਟੈਂਡ ਵੀ ਸਾਫ ਨਹੀਂਗਾ ਇਹ ਕਪੂਰੀ ਦੇ ਮੋਰਚੇ ਲੱਗੇ ਤੁਹਾਡੇ ਵੇਲੇ ਸਰ ਕਈਆਂ ਚੱਲੀਆਂ ਇੱਥੇ ਕਿੰਗਰਾ ਸਾਹਿਬ ਤੁਸੀਂ ਵੀ ਨਹੀਂ ਬੋਲ ਸਕਦੇ ਸਰ ਪਾਣੀਆਂ ਦੇ ਮੁੱਦੇ ਤੇ ਵੈਸੇ ਕੈਪਟਨ ਸਾਹਿਬ ਨੂੰ ਪਾਣੀ ਦਾ ਰਾਖਾ ਕਿਹਾ ਜਾਂਦਾ ਸਰ ਕਿੰਗਰਾ ਸਾਹਿਬ ਕੇਪੀਆਰ ਦੇਖੋ ਆਪਾਂ ਮੁੱਦੇ ਤੋਂ ਭਟਕੀ ਜਾਂਦੇ ਆ ਡਿਵੈਲਪਮੈਂਟ ਦਾ ਮੁੱਦਾ ਡਾਕਟਰ ਪਿਆਰੇ ਨਾਲ ਗਰਗੋਰਾਂ ਦਾ ਹੋਣਾ ਚਾਹੀਦਾ ਹੈ ਪੋਲੀਟੀਕਲੀ ਨਿਊਟਰਲ ਜਿੱਥੋਂ ਤੱਕ ਦਿੱਲੀ ਮਾਡਲ ਦੀ ਮਾਡਲ ਕਿਹੜਾ ਲੈਣਾ ਹੁਣ ਆਪਾਂ ਪੰਜਾਬ ਦੇ ਵੀ ਟੈਂਕਰਾਂ ਨਾਲ ਪਾਣੀ ਆਇਆ ਕਰੂਗਾ ਪਿੰਡਾਂ 'ਚ ਤੇ ਸਵਾ ਸਵਾ ਘੰਟਾ ਖੜ ਕੇ ਤੁਹਾਨੂੰ ਬਾਲਟੀ ਪਾਣੀ ਦੀ ਸਰ ਹੁਣ ਤੁਸੀਂ ਆਪੇ ਫਿਰ ਸਾਰੇ ਮੁੱਦਾ ਹੀ ਆ ਨਾ ਸਰ ਪਾਣੀ ਦਾ ਮੁੱਦਾ ਪੰਜਾਬ ਦਾ ਹੀ ਮੁੱਦਾ ਨਾ ਸਰ ਮੈਂ ਤਾਂ ਪੰਜਾਬ ਦੇ ਪਾਣੀ ਦੀ ਗੱਲ ਕਰਦਾ ਪਿਆ ਕਿੰਗਰਾ ਸਾਹਿਬ ਤੁਸੀਂ ਬੋਲੋ ਹੋਰ ਦੋ ਘੰਟੇ ਇੱਕ ਮਿੰਟ ਗਿਆਸਪੁਰਾ ਜੀ ਇੱਕ ਮਿੰਟ ਕਿੰਗਰਾ ਸਾਹਿਬ ਬੋਲੋ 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 ਮੈਂ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਹੁਣ ਪਾਣੀ ਟੈਂਕਰਾਂ ਨਾਲ ਆਇਆ ਕਰੂਗਾ ਤੇ ਲੈਣਾ ਚਲਾ ਕੇ ਲੈਣਾ ਪਿਆ ਕਰੂ ਕਿਉਂਕਿ ਦਿੱਲੀ ਦਾ ਮਾਡਲ ਲਿਆ ਰਹੇ ਨੇ ਆਮ ਆਦਮੀ ਪਾਰਟੀ ਵਾਲੇ ਦੂਜੀ ਗੱਲ ਦੇਖੋ ਮੈਂ ਇੱਥੇ ਬੈਠਾਂਗਾ ਮੈਂ ਕਸਮ ਖਾਣਾ ਆਪਣੇ ਜਵਾਕਾਂ ਦੀ ਕਿ ਮੈਨੂੰ ਕੇਜਰੀਵਾਲ ਨੇ ਆਖਿਆ ਕਿੰਗਰਾ ਜੀ ਪਾਣੀਆਂ ਤੇ ਸਿਆਸਤ ਕਰੋ ਪਾਣੀਆਂ ਤੇ ਪੀਐਚਡੀ ਨਾ ਕਰੋ ਮੈਂ ਬੈਠਾ ਸੀ ਖਹਿਰਾ ਬੈਠਾ ਸੀ ਸੁੱਚਾ ਸਿੰਘ ਛੋਟੇਪੁਰ ਬੈਠਾ ਸੀ ਫੂਲਕਾ ਬੈਠਾ ਸੀ ਖਹਿਰਾ ਉੱਠ ਕੇ ਨਿਕਲ ਗਿਆ ਸਰਕਟ ਹਾਊਸ ਚੋਂ ਮੈਂ ਉੱਠਣ ਲੱਗਿਆ ਮੇਰੀ ਬਾਹ ਫੜ ਲਈ ਸੁੱਚਾ ਸਿੰਘ ਛੋਟੇਪੁਰ ਨੇ ਮੈਂ ਕਸਮ ਖਾਣਾ ਦੋਨੇ ਬੱਚਿਆਂ ਦੀ ਕਿ ਕੇਜਰੀਵਾਲ ਨੇ ਆਖਿਆ ਪੰਜਾਬ ਦੇ ਪਾਣੀਆਂ ਤੇ ਸਿਆਸਤ ਕਰੋ ਪੀਐਚਡੀ ਨਾ ਕਰੋ ਕਿੰਗਰਾ ਜੀ ਆ ਮੈਂ ਤੁਹਾਨੂੰ ਅੱਜ ਸੱਚ ਦੱਸ ਰਿਹਾ ਪਹਿਲਾਂ ਵੀ ਦੱਸਿਆ ਲੋਕਾਂ ਨੂੰ ਸੋ ਇਹ ਗੱਲਾਂ ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ ਮਨੋ ਕਿਸੁੱਧਾ ਕਾਣੀਆਂ ਬਾਹਰ ਚੁੱਟਣੀਆਂ ਠੀਕ ਇਹ ਬਾਣੀ ਕਹਿੰਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਉਹਨਾਂ ਨੇ ਕੇਜਰੀਵਾਲ ਨੂੰ ਵੇਖ ਕੇ ਲਿਖਿਆ ਉਹਨੇ ਇਹੋ ਜਿਹੇ ਬੰਦੇ ਨੂੰ ਇਹੋ ਜਿਹੇ ਬੰਦੇ ਵੀ ਤੁਸੀਂ ਆਦੀ ਸਟੇਟਮੈਂਟ ਤੁਸੀਂ ਆਦੀ ਸਟੇਟਮੈਂਟ ਤੇ ਕਿੰਗਰਾ ਸਾਹਿਬ ਖੜਦੇ ਹੋ ਸਟੈਂਡ ਕਰਦੇ ਹੋ ਉਹਦੀ ਸਟੇਟਮੈਂਟ ਤੇ ਕਸਮ ਕਰਨੇ ਬੱਚਿਆਂ ਦੀ ਕਿੰਗਰਾ ਸਾਹਿਬ ਨੇ ਕਦੇ ਕੈਪਟਨ ਸਾਹਿਬ ਨੂੰ ਪੁੱਛਿਆ ਕਿੰਗਰਾ ਸਾਹਿਬ ਨੇ ਕਦੇ ਕੈਪਟਨ ਸਾਹਿਬ ਨੂੰ ਪੁੱਛਿਆ ਕਿ ਆਪਾਂ ਪਾਣੀ ਦਾ ਬਿੱਲ ਭੇਜ ਦਈਏ ਗਿਆਸਪੁਰਾ ਜੀ ਇੱਕ ਮਿੰਟ ਗਿਆਸਪੁਰਾ ਜੀ ਗਿਆਸਪੁਰਾ ਜੀ ਆਪਾਂ ਆਪਾਂ ਮੁੱਦਾ ਡਾਈਵਰਟ ਕਿਉਂ ਕਰਦੇ ਪਏ ਹੋ ਇੱਕ ਮਿੰਟ ਕਿੰਗਰਾ ਸਾਹਿਬ ਇੱਕ ਮਿੰਟ ਤੁਸੀਂ ਖੈਰਾ ਨੂੰ ਪੁੱਛ ਲਓ ਗਿਆਸਪੁਰਾ ਜੀ ਜਿਹੜਾ ਕਿੰਗਰਾ ਸਾਹਿਬ ਨੇ ਸਵਾਲ ਚੁੱਕਿਆ ਤੁਸੀਂ ਉਹਦਾ ਜਵਾਬ ਦੇਣਾ ਚਾਹੁੰਦੇ ਹੋ ਕੋਈ ਕਿ ਨਹੀਂ ਕਿ ਪਾਣੀ ਦੀ ਸਿਰਫ ਸਿਆਸਤ ਕਰਨੀ ਹੈ ਮੁੱਦਾ ਨਹੀਂ ਚੁੱਕਣਾ ਕਿੰਗਰਾ ਸਾਹਿਬ ਨੇ ਕਦੇ ਕੈਪਟਨ ਸਾਹਿਬ ਨੂੰ ਵੀ ਪੁੱਛਿਆ ਕਿ ਕੈਪਟਨ ਸਾਹਿਬ ਤੁਸੀਂ ਪਾਣੀ ਦਾ ਚਲੋ ਠੀਕ ਹੈ ਸਰ ਠੀਕ ਹੈ ਸਰ ਸਵਾਲ ਕਰਨਾ ਜੀ ਠੀਕ ਹੈ ਕੈਪਟਨ ਸਾਹਿਬ ਇੱਕ ਗੱਲ ਖਾਣਾ ਆਇਆ ਐਗਰੀਮੈਂਟ ਕੈਨਸਲ ਕਰਤਾ ਪੰਜਾਬ ਨੂੰ ਕਿਹੜੇ ਮਾਡਲ ਦੀ ਲੋੜ ਹੈਗੀ ਹੈ ਨਵਜੋਤ ਸਿੰਘ ਸਿੱਧੂ ਕਹਿੰਦੇ ਆ ਪੰਜਾਬ ਨੂੰ ਆਪਦੇ ਮਾਡਲ ਦੀ ਹੀ ਲੋੜ ਹੈ ਕਾਪੀ ਦੀ ਲੋੜ ਨਹੀਂ ਹੈਗੀ ਸਵਾਲ ਬਹੁਤ ਸਾਰੇ ਆ ਇਹ ਸਵਾਲ ਹੈ ਇਹ 40-45 ਮਿੰਟ ਦੀ ਡਿਬੇਟ ਵਿੱਚ ਨਹੀਂ ਸਮੇਟੇ ਜਾ ਸਕਦੇ ਗੇ ਪਰ ਕੋਸ਼ਿਸ਼ ਕਰ ਰਹੇ ਹਾਂ ਕਿ ਮਾਡਲ ਮੈਨੂੰ ਵੀ ਸਮਝ ਆ ਜਾਵੇ ਤੁਹਾਨੂੰ ਵੀ ਸਮਝ ਆ ਜਾਵੇ ਵਾਪਸ ਆ ਰਹੇ ਤੁਹਾਡੇ ਕੋਲ ਪੁੱਛ ਰਹੇ ਹਾਂ ਪੰਜਾਬ ਨੂੰ ਲੀਹ 'ਤੇ ਲਿਆਉਣ ਲਈ ਸਿਆਸਤ ਨੂੰ ਕੀ ਕਰਨ ਦੀ ਲੋੜ ਹੈ ਅਸ਼ਵਿਸ ਕਲੀਅਰ ਲਾਸਟ ਕੁਸ਼ਚਨ ਤੁਹਾਨੂੰ ਮੈਂ ਕਰ ਰਿਹਾ ਪੰਜਾਬ ਨੂੰ ਆਰਥਿਕ ਸੰਕਟ 'ਚੋਂ ਕੱਢਣ ਲਈ ਕਿਹੜੇ ਮਾਡਲ ਦੀ ਲੋੜ ਹੈ ਕੇ ਪੀ ਜੀ ਪੰਜਾਬ ਨੂੰ ਆਰਥਿਕ ਸੰਕਟ 'ਚੋਂ ਕੱਢਣ ਲਈ ਇਹ ਜਿਹੜਾ ਮਾਡਲ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤਾ ਸੀ ਜੇ ਮੈਂ ਮੋਟੇ ਤੌਰ 'ਤੇ ਦੱਸ ਦਿੰਦਾ ਕਿ ਉਹਦੇ ਰੋਡ ਇਨਫਰਾਸਟ੍ਰਕਚਰ ਬਣਾਉਣਾ ਏਅਰਪੋਰਟ ਲੈ ਕੇ ਆਉਣੇ ਪਾਵਰ ਸਰਪਲਸ ਸੂਬਾ ਬਣਾਉਣਾ ਉਹਦੇ ਨਾਲ ਤੁਸੀਂ ਇਨਵੈਸਟਮੈਂਟ ਲੈ ਕੇ ਆ ਸਕਦੇ ਹੋ ਉਰੇ ਇਨਵੈਸਟਮੈਂਟ ਨਾਲ ਇੰਪਲੋਇਮੈਂਟ ਜਨਰੇਟ ਕਰ ਸਕਦੇ ਹੋ ਆਹੀ ਚੀਜ਼ਾਂ ਨੇ ਜਿਹੜੀਆਂ ਪੰਜਾਬ ਨੂੰ ਆਰਥਿਕ ਸੰਕਟ 'ਚੋਂ ਕੱਢ ਸਕਦੀਆਂ ਨੇ ਸੂਬੇ ਦੇ ਖਰਚੇ ਘਟਾਉਣਾ ਇਹ ਸਾਰਾ ਪਲਾਨ ਲੈ ਕੇ ਹੀ ਸੂਬੇ ਨੂੰ ਇੱਕ ਆਰਥਿਕ ਸੰਕਟ 'ਚੋਂ ਕੱਢਿਆ ਜਾ ਸਕਦਾ ਜਿਹੜੀ ਲੀਕੇ ਦੀ ਗੱਲ ਕਰਦੀ ਆਮ ਆਦਮੀ ਪਾਰਟੀ ਵਾਰ ਮੈਂ ਉਸ 'ਤੇ ਵੀ ਗੱਲ ਮਾਫੀਆ ਰਾਜ ਦੀ ਗੱਲ ਕਰਦੀ ਆਮ ਆਦਮੀ ਪਾਰਟੀ ਵਾਰ ਮੈਂ ਉਸ 'ਤੇ ਵੀ ਗੱਲ ਕਰਦਾ ਜੀ ਮੈਂ ਉਸ 'ਤੇ ਵੀ ਗੱਲ ਕਰਦਾ ਔਰ ਜਿਹੜੀ ਗੱਲ ਅੱਜ ਉਰੇ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਕਰ ਰਹੇ ਮੈਂ ਇਹਨਾਂ ਨੂੰ ਦੋ ਚੀਜ਼ਾਂ ਬਹੁਤ ਫੈਕਟ ਦੇ ਉੱਤੇ ਦੱਸਦਾ ਸੁਪਰੀਮ ਕੋਰਟ ਦੇ ਵਿੱਚ ਕਿਉਂਕਿ ਮੈਂ ਵਕੀਲ ਹਾਂ ਚੀਜ਼ਾਂ ਨੂੰ ਜਾਣਦਾ ਸੁਪਰੀਮ ਕੋਰਟ ਦਾ ਤੁਸੀਂ ਆਪਣਾ ਐਫੀਡੈਵਿਟ ਚੱਕ ਕੇ ਦੇਖ ਲਓ ਗਿਆਸਪੁਰਾ ਸਾਹਿਬ ਤੁਸੀਂ ਆਮ ਆਦਮੀ ਪਾਰਟੀ 'ਚੋਂ ਅਸਤੀਫਾ ਦੇ ਦੋਗੇ ਜੋ ਕੇਜਰੀਵਾਲ ਪੰਜਾਬ ਦੇ ਪਾਣੀਆਂ ਬਾਰੇ ਸੁਪਰੀਮ ਕੋਰਟ ਦੇ ਵਿੱਚ ਲਿਖਤੀ ਦਿੰਦਾ ਜੇ ਤੁਸੀਂ ਉਹਦੇ ਨਾਲ ਸਟੈਂਡ ਹੀ ਨਹੀਂ ਕਰ ਸਕਦੇ ਐਜ਼ ਅ ਪੰਜਾਬੀ ਔਰ ਦੂਸਰੀ ਜਿਹੜੀ ਵੱਡੀ ਗੱਲ ਹੈ ਕਿ ਪੰਜਾਬ ਨੂੰ ਉਹ ਪਾਰਟੀ ਗਵਰਨੈਂਸ ਦੇ ਸਕਦੀ ਹੈ ਜਿਹਦਾ ਸੂਬਾ ਪ੍ਰਧਾਨ ਸਟੇਜ ਦੇ ਉੱਤੇ ਕੇਜਰੀਵਾਲ ਨੂੰ ਹਾੜੇ ਕੱਢਦਾ ਰਹਿ ਗਿਆ ਹੋਵੇ ਕਿ ਜੀ 300 ਤੋਂ ਉੱਪਰ 301 ਦੇ ਪੈਸੇ ਲਵਾਂਗੇ ਕਿ ਪੂਰੇ ਦੇ ਪੂਰੇ ਪੈਸੇ ਲੱਗਣਗੇ ਔਰ ਉਹਦੀ ਗੱਲ ਨਹੀਂ ਸੁਣੀ ਗਈ ਸੋ ਯੂਨਿਟਾਂ ਦੀ ਇੱਕ ਯੂਨਿਟਾਂ ਦਾ ਐਲਾਨ ਕਰਨ ਲਈ ਕੇਜਰੀਵਾਲ ਪੰਜਾਬ ਨੂੰ ਫ੍ਰੀ ਵੀਜ਼ ਵਾਲਾ ਮਾਡਲ ਚਾਹੀਦਾ ਮੁਫਤਖੋਰੀ ਵਾਲਾ ਮਾਡਲ ਚਾਹੀਦਾ ਪੰਜਾਬ ਨੂੰ ਪੰਜਾਬ ਵੈਲਫੇਅਰ ਸਟੇਟ ਹੈ ਜੀ ਪੰਜਾਬ ਨੂੰ ਆਪਣਾ ਰੈਵਨਿਊ ਜਨਰੇਟ ਕਰਕੇ ਆਪਣੇ ਐਵਨਿਊਜ਼ ਜਨਰੇਟ ਕਰਕੇ ਗਰੀਬ ਦੀ ਬਾਹ ਫੜਨ ਦੀ ਲੋੜ ਹੈਗੀ ਹੈ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਠੀਕ ਹੈ ਕਿੰਗਰਾ ਸਾਹਿਬ
ਪੰਜਾਬ ਨੂੰ ਮੁਫਤਖੋਰੀ ਵਾਲਾ ਮਾਡਲ ਚਾਹੀਦਾ? ਨਹੀਂ, ਬਿਲਕੁਲ ਨਹੀਂ ਚਾਹੀਦਾ। ਤੁਹਾਨੂੰ ਅੱਗੇ ਵੀ ਇੱਕ ਦਿਨ ਆਖਿਆ ਸੀ, ਬਿਜਲੀ ਦਾ ਜਿਹੜਾ 300 ਯੂਨਿਟ ਇਹਨਾਂ ਨੇ ਫ੍ਰੀ ਕੀਤਾ ਹੈਗਾ, ਉਹ ਬੁੱਕ ਐਂਟਰੀ ਹੁੰਦੀ ਆ ਉਹਦੀ, ਉਹਦੇ ਵਾਸਤੇ ਹਾਰਡ ਕੈਸ਼ ਨਹੀਂ ਚਾਹੀਦਾ। ਇਹਨਾਂ ਨੂੰ ਚਾਹੀਦਾ ਕਿਸੇ ਨਾਲ ਬੁੱਕ ਐਂਟਰੀ ਹੋਊਗੀ, ਬਿਜਲੀ ਬੋਰਡ ਇਹਨਾਂ ਨੂੰ ਬਿਲ। ਫਿਰ ਸਰ ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਨਾ ਲਓ ਇਹਨਾਂ ਦਾ ਮਾਡਲ, ਇੱਕ ਮਿੰਟ ਕਿੰਗਰਾ ਸਾਹਿਬ, ਨਾ ਲਓ ਇਹਨਾਂ ਦਾ ਮਾਡਲ ਸਰ, ਤੁਸੀਂ ਬਿਜਲੀ ਸਸਤੀ ਕਰ ਦਿਓ ਪੰਜਾਬ 'ਚ, ਕਿਉਂ ਨਹੀਂ ਕਰਦੇ ਸਰ? ਬਿਜਲੀ ਹੋ ਰਿਹਾ, ਬਿਜਲੀ ਤੇ ਬਹੁਤ ਵੱਡਾ ਸਰ, ਹੋ ਕਦੋਂ ਰਿਹਾ ਸਰ? 6 ਮਹੀਨੇ ਰਿਹਾ ਕਿ ਸਰਕਾਰ ਜਾਣ ਨੂੰ ਹੁਣ ਹੋ ਰਿਹਾ ਸਰ? ਉਹ ਭਾਈ ਹੁਣ ਜਦੋਂ ਸਮੱਸਿਆ ਆਊਗੀ ਉਦੋਂ ਹੀ ਕਰੇ। ਕੋਵਿਡ ਦਾ ਰਾਜ ਅੱਜ ਤੋਂ 6 ਸਾਲ ਪਹਿਲਾਂ ਕਿਉਂ ਨਾ ਨਿਕਲਿਆ? ਹੁਣ ਕਿਉਂ ਕਰਦੇ ਹੋ ਸਰ? ਹੁਣ ਹੀ ਰੇਟ ਵਧੇ ਬਿਜਲੀ ਦੇ ਸਰ, 1 ਰੁਪਏ ਯੂਨਿਟ 50 ਪੈਸੇ ਯੂਨਿਟ ਕਿਉਂ ਘਟਾਏ ਸੀਗੇ ਸਰ? ਕਿਉਂ ਘਟਾਏ ਸੀ? ਪਾਵਰ ਸੰਕਟ ਤਾਂ ਹੁਣ ਆਇਆ ਸਰ, ਕਿਉਂ ਘਟਾਏ ਸੀ ਸਰ ਰੇਟ, ਕਿਉਂ ਘਟਾਏ ਸੀ ਫਿਰ ਤੁਸੀਂ? ਕੇਪੀ ਇਸ ਤਰ੍ਹਾਂ ਹੁੰਦਾ ਹੈ, ਦੇਖੋ ਆਪਾਂ ਅੱਜ ਡਿਵੈਲਪਮੈਂਟ ਦੇ ਮੁੱਦੇ ਤੇ ਸੀਗੇ। ਡਿਵੈਲਪਮੈਂਟ ਦੇ ਵਿੱਚ ਮੇਰੀ ਇੱਕ ਵਾਰੀ ਫਿਰ ਬੇਨਤੀ ਹੈ ਸਾਰੀ ਪੋਲੀਟੀਕਲ ਪਾਰਟੀਆਂ ਨੂੰ, ਡਿਵੈਲਪਮੈਂਟ ਨੂੰ ਪੋਲੀਟੀਕਲੀ ਨਿਊਟਰਲ ਰਹਿਣ ਦਿਓ। ਨਾ ਕੇਜਰੀਵਾਲ ਨੇ ਡਿਵੈਲਪਮੈਂਟ, ਜਦੋਂ ਸਾਰੇ ਆਪਾਂ ਡਿਵੈਲਪਮੈਂਟ ਕਰਦੇ ਹਾਂ, ਡਿਫਰੈਂਸ ਆਫ ਓਪੀਨੀਅਨ ਕਿੱਥੇ ਹੈ? ਅਕਾਲੀ ਦਲ ਵੀ ਚਾਹੁੰਦਾ ਡਿਵੈਲਪਮੈਂਟ ਹੋ ਜਾਏ, ਕਾਂਗਰਸ ਵੀ ਚਾਹੁੰਦੀ ਹੈ ਡਿਵੈਲਪਮੈਂਟ ਹੋ ਜਾਏ, ਆਮ ਆਦਮੀ ਪਾਰਟੀ ਵੀ ਚਾਹੁੰਦੀ ਹੈ ਡਿਵੈਲਪਮੈਂਟ ਹੋ ਜਾਏ। ਫਿਰ ਲੜਾਈ ਕਾਹਦੀ ਹੈ? ਕਰੋ ਡਿਵੈਲਪਮੈਂਟ ਰਲ ਕੇ ਸਾਰੇ, ਕਿਉਂ ਇੱਕ ਦੂਜੇ ਨਾਲ ਲੱਤਾਂ ਖਿੱਚੀ ਜਾ ਰਹੇ ਡਿਵੈਲਪਮੈਂਟ ਵਿੱਚ? ਸੰਗੀ ਢਾਂਚਾ ਵੀ ਇੱਕ ਡਿਵੈਲਪਮੈਂਟ ਦਾ ਹਿੱਸਾ ਹੈ, ਤਾਕਤ ਵੰਡਣੀ ਆ ਜਿਹੜਾ, ਉਹ ਵੀ ਇੱਕ ਡਿਵੈਲਪਮੈਂਟ ਦਾ ਹਿੱਸਾ ਹੁੰਦਾ, ਉਹਦੇ ਨਾਲ ਹੀ ਮਜ਼ਬੂਤੀ ਆਉਂਦੀ ਹੈ ਲੋਕਤੰਤਰ ਦੇ ਵਿੱਚ। ਗਿਆਸਪੁਰਾ ਜੀ, ਤੁਹਾਡੀ ਸੰਘੀ ਢਾਂਚੇ ਦਾ ਸਵਾਲ ਖੜਾ ਕਰਨਾ ਇਸ ਲਈ ਮੁਸ਼ਕਲ ਹੋ ਗਿਆ ਕਿ ਧਾਰਾ 370 ਦੇ ਮੁੱਦੇ ਤੇ ਤੁਸੀਂ ਸਰਕਾਰ ਦੇ ਹੱਕ ਵਿੱਚ ਪੁਖਤ ਗਏ? ਗਿਆਸਪੁਰਾ ਜੀ, ਇਹ ਸਵਾਲ ਅਕਾਲੀ ਦਲ ਲਈ ਵੀ ਹੋਊਗਾ ਸਰ। ਅੱਜ ਜੋ ਸੰਘੀ ਢਾਂਚੇ ਦੇ ਉੱਤੇ ਜਿਹੜੀ ਫਰੰਟ ਦੇ ਉੱਤੇ ਲੜਾਈ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਲੜ ਰਹੇ ਆ, ਉਹ ਪੂਰਾ ਦੇਸ਼ ਦੇਖ ਰਿਹਾ। ਅੱਜ ਜਿਹੜੀ ਗੱਲ ਡਿਵੈਲਪਮੈਂਟ ਦੀ ਹੋ ਰਹੀ ਹੈ ਜਾਂ ਅੱਜ ਗੱਲ ਜਿਹੜੀ ਚੱਲ ਰਹੀ ਹੈ ਕਿ ਕਿਹੜਾ ਮਾਡਲ ਪੰਜਾਬ ਗਿਆਸਪੁਰਾ ਜੀ, ਇੱਕ ਮਿੰਟ ਸਰ ਗਿਆਸਪੁਰਾ ਜੀ, ਸੰਗੀਤ ਇੱਕ ਮਿੰਟ ਕਿੰਗਰਾ ਸਾਹਿਬ ਪਲੀਜ਼ ਸਰ, ਤੁਸੀਂ ਬੜੇ ਸਿਆਣੇ ਹੋ ਸਰ। ਗਿਆਸਪੁਰਾ ਜੀ, ਸੰਗੀਤ ਢਾਂਚੇ ਦੀ ਮਜ਼ਬੂਤੀ ਦੇ ਨਾਲ ਕੀ ਡਿਵੈਲਪਮੈਂਟ ਨਹੀਂ ਹੋ ਸਕਦੀ? ਤੁਸੀਂ ਇਸ ਗੱਲ ਨੂੰ ਖਾਰਜ ਕਰਦੇ ਪਿਓ? ਸੰਗੀਤ ਢਾਂਚੇ ਦੀ ਮਜ਼ਬੂਤੀ ਦੀ ਜ਼ਰੂਰਤ ਹੈ, ਕੇਜਰੀਵਾਲ ਜੀ ਕਹਿ ਰਹੇ ਆ, ਮੈਂ ਗੱਲ ਕਰ ਰਿਹਾ। ਦੂਜੀ ਗੱਲ ਹੈਗੀ ਆ, ਜਿਹੜੀ ਤੁਸੀਂ ਅੱਜ ਮਾਡਲ ਦੀ ਗੱਲ ਕਰ ਰਹੇ ਹੋ, ਡਿਵੈਲਪਮੈਂਟ ਦੇ ਮਾਡਲ ਦੀ, ਮਾਡਲ ਇੱਕੋ ਹੀ ਹੈ, ਗੁੱਡ ਗਵਰਨੈਂਸ ਮਾਡਲ ਹੈ, ਮਾਡਲ ਇੱਕੋ ਹੀ ਹੈ, ਲੀਕੇਜ ਨੂੰ ਰੋਕਣਾ ਹੀ ਮਾਡਲ ਹੈ। ਅੱਜ ਜਿਹੜੇ ਹੈਗੇ ਆ, ਜਿਹੜੇ ਪ੍ਰੋਜੈਕਟ ਵੀ ਚਲਾਉਂਦੇ ਆ, ਇਹ ਆਪਦੇ ਘਰ ਭਰਨ ਲਈ ਪ੍ਰੋਜੈਕਟ ਚਲਾਉਂਦੇ ਆ। ਰੇਤਾ ਚੋਰੀ ਦਾ ਜਿਹੜਾ ਸਭ ਤੋਂ ਪਹਿਲਾਂ ਦਾ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਸੀ, ਅਕਾਲੀ ਦਲ ਵੇਲੇ ਸ਼ੁਰੂ ਹੋਇਆ। ਇਹਨਾਂ ਨੇ ਰੇਤੇ ਦੇ ਵਿੱਚ ਦੇਖਿਆ ਕਿ ਰੇਤਾ ਦੀਆਂ ਖੱਡਾਂ ਦੇ ਵਿੱਚ ਬੜਾ ਮਾਲ ਹੈ, ਉਧਰ ਇਹਨਾਂ ਨੇ ਸ਼ੁਰੂ ਹੋਏ। ਹੁਣ ਇਹ ਕਾਂਗਰਸ ਪਾਰਟੀ ਵਾਲੇ ਨਕਲੀ ਸ਼ਰਾਬ ਦੇ ਪਿੱਛੇ ਪਏ ਹੋਏ ਨੇ, ਚਿੱਟੇ ਦੇ ਪਿੱਛੇ ਪਏ ਹੋਏ ਨੇ, ਔਰ ਨਕਲੀ ਸ਼ਰਾਬ ਇਹ ਵੇਚ ਕੇ ਪੰਜਾਬ ਦੇ ਜਿਹੜੇ ਸ਼ਰਾਬ ਦੇ ਰੈਵਿਨਿਊ ਨੂੰ ਅਰਬਾਂ ਰੁਪਏ ਦਾ ਜਿਹੜਾ ਹੈਗਾ ਨੁਕਸਾਨ ਕਰ ਰਹੇ ਨੇ। ਔਰ ਹਰ ਜਗ੍ਹਾ ਦੇ ਉੱਤੇ, ਚਾਹੇ ਤੁਸੀਂ ਬਿਜਲੀ ਵਾਲੇ ਪਾਸੇ ਦੇਖ ਲਿਓ, ਚਾਹੇ ਤੁਸੀਂ ਐਜੂਕੇਸ਼ਨ ਦੇਖ ਲਓ, ਚਾਹੇ ਤੁਸੀਂ ਸ਼ਰਾਬ ਦੇਖ ਲਓ, ਨਸ਼ਾ ਦੇਖ ਲਓ, ਰੇਤ ਦੇਖ ਲਓ, ਹਰ ਜਗ੍ਹਾ ਦੇ ਉੱਤੇ ਜਿਹੜਾ ਇਹਨਾਂ ਦਾ ਹੈਗਾ, ਇਹ ਫੇਲ ਹੋਏ ਨੇ। ਹਰ ਜਗ੍ਹਾ ਤੇ ਇਹਨਾਂ ਦੇ ਜਿਹੜੇ ਮਿਨਿਸਟਰ ਨੇ ਇਹ ਖਾਣ ਲੱਗੇ ਹੋਏ ਨੇ। ਠੀਕ ਹੈ ਗਿਆਸਪੁਰਾ ਜੀ, ਤੁਹਾਡਾ ਇੱਕ MLA ਸੰਦੋਆ ਰੇਤ ਦੀ ਖੱਡ ਤੋਂ ਮਹੀਨਾ ਲੈਣ ਗਿਆ ਸੀ ਔਰ ਉੱਥੇ ਪੱਗਾਂ ਤੱਕ ਉੱਤਰ ਗਈਆਂ ਸੀ, ਉਹਦੇ ਬਾਰੇ ਵੀ ਜਵਾਬ ਦੇ ਦਿਓ ਜਨਤਾ ਨੂੰ। ਕਿਉਂ ਆਮ ਆਦਮੀ ਪਾਰਟੀ ਦਾ MLA ਉੱਥੇ ਕੀ ਕਰਨ ਗਿਆ ਸੀ ਰੇਤ ਦੀ ਖੱਡ ਤੇ, ਜਿਹਦੀ ਵੀਡੀਓ ਬਣੀ ਹੈ ਕਿ ਮਹੀਨਾ ਦੇ ਦੋ ਮੈਨੂੰ, ਉਹ ਵੀਡੀਓ 'ਚ ਵੀ ਮਹੀਨਾ ਮੰਗ ਰਹੇ ਨੇ। ਇੱਕ ਮਿੰਟ ਗਿਆਸਪੁਰਾ ਜੀ, ਫਿਰ ਸਰ ਆਪਾਂ ਉੱਥੇ ਆ ਜਾਂਦੇ ਹਾਂ। ਡਟ ਗਰਗ ਸਰ, ਲਾਸਟ ਕਮੈਂਟ ਤੁਹਾਡੇ ਤੋਂ ਚਾਹੀਦਾ ਮੈਨੂੰ। ਡਟ ਗਰਗ, ਇੱਕ ਮਿੰਟ, ਗਿਆਸਪੁਰਾ ਜੀ ਇੱਕ ਮਿੰਟ ਰੁਕ ਜਾਓ ਸਰ। ਡਟ ਗਰਗ, ਮੈਂ ਜਿੰਨੇ ਵਾਰ ਵੀ ਸਰ, ਇੱਕ ਮਿੰਟ ਸਰ, ਗਿਆਸਪੁਰਾ ਜੀ ਆਪਾਂ ਕੀ ਕਰ ਰਹੇ ਹਾਂ, ਆਪਾਂ ਇੱਦਾਂ ਥੋੜ੍ਹੀ ਡਿਬੇਟ ਕਰਾਂਗੇ। ਡਟ ਗਰਗ ਸਰ, ਜਦੋਂ ਹੀ ਮੈਂ ਵਾਰ ਵਾਰ ਪੰਜਾਬ ਫੋਕਸ ਕਰਦਾ ਸਰ, ਜੋ ਵਾਰ ਵਾਰ ਮੈਂ ਸੰਘੀ ਢਾਂਚੇ ਦੀ ਗੱਲ ਕਰਦਾ ਸਰ, ਜਦੋਂ ਵਾਰ ਵਾਰ ਮੈਂ ਗ੍ਰਾਮ ਸਭਾ ਦੀ ਗੱਲ ਕਰਦਾ, ਡਟ ਗਰਗ, ਇਹ ਪੰਜਾਬ ਸਰ ਆਊਟ ਹੋ ਜਾਂਦਾ, ਵਿੱਚ ਆ ਜਾਂਦੇ ਕੈਪਟਨ ਅਮਰਿੰਦਰ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਅਰਵਿੰਦ ਕੇਜਰੀਵਾਲ, ਨਵਜੋਤ ਸਿੰਘ ਸਿੱਧੂ। ਸਰ, ਚਿਹਰਿਆਂ ਦੀ ਪੋਲਿਟਿਕਸ ਹੋ ਰਹੀ ਹੈ, ਮੁੱਦਿਆਂ ਦੀ ਪੋਲਿਟਿਕਸ ਨਹੀਂ ਹੋ ਰਹੀ। ਡਟ ਗਰਗ, ਮੁੱਦਿਆਂ ਦਾ ਮਾਡਲ ਕਿਉਂ ਨਹੀਂ ਮਿਲਦਾ ਪਿਆ ਪੰਜਾਬ ਨੂੰ ਸਰ? ਡਟ ਗਰਗ, ਬਿਲਕੁਲ ਠੀਕ ਹੈ। ਜਦ ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਪੰਜਾਬ ਨੇ ਜਿਉਂਦਾ ਰੱਖਿਆ ਹੈ ਅਤੇ ਉਹੀ ਰੱਖੇਗਾ, ਪਰ ਦੂਜੇ ਪਾਸੇ ਅਸੀਂ
उस गुरु ग्रंथ साहब च दर्ज है पथ लत्थी जे जीव्या जाए सब हराम जेता किछ खाए। साड़ी तो पथ ही लत्थी हुई है पंजाबियों की, एवं असं जो मर्जी कही जाइए, असी दिल्ली के लीडर के अधीन हाँ, वो गल वक्री भी अकाली दल च दिल्ली का कोई लीडर नहीं, तो इतने ही है ने यही वर्क है, अदरवाइज तो जे इन्हों का भी कोई दिल्ली वाला होंगे तो दिल्ली होना सी। सो दूजी गल जब असं कहने पड़ोसी को जो हुआ उत्थे, फिर दूजी गल लिखी है पड़ोसी के जो हुआ तू अपने भी जान, तीजी लिखी है जब तक दुनिया रही है नानक किछ सुनिए किछ कहिए। एक तो मेरी बेनती भी कुछ सुन लिया करिए, आप दूजे की गल चाहे गलत हो थोड़ा जहा न सुन। जब 370 धारा का विरोध नहीं किया गया तो फिर एल जी नू पावर मिली ने, जे 370 धारा का आप उस वक्त विरोध कर दी तो एल जी नू पावर देने की हिम्मत नहीं कर सकते सी, क्योंकि वह भी संविधान के दिल्ली एक्ट शामिल है, संविधान की अमेंडमेंट तो बिना नहीं होना सी, तो उन्होंने चक्के उदा ही एग्जैक्टिव टाइप उसे वो एक रेजोल्यूशन पास करके कराता। सो जब असं देखते हैं पंजाब दे विच तुसी सही कहा, एक पासे सारे कोई चंगे पासे है, गवर्नेंस की लोड़ है, करप्शन दूर करने की लोड़ है, डिवेलपमेंट कंटीन्यूटी की लोड़ है, पर वड्डी लोड़ की है, वड्डी लोड़ है पहले साडे कोल अधिकार होणगे तां करांगे, जिहदे कोल अधिकार ही ना होण उह जिन्ना मर्जी जोर ला ले उहनूं करनी नहीं देना। सो इस करके अधिकारां की लड़ाई, दूजा रेवन्यू, रेवन्यू जनरेट करन दे वास्ते वड्डा तरीका साडा इह है कि साडे पंजाब दे बॉर्डर पाकिस्तान नाल खुल सकदे ने, असीं पुराना समान च बल्क वखारे तक साडा व्यापार हुंदा है। तीजी गल जिहड़ी मैं कहनी चाहुंदा उहदे विच बड़ा असीं कोशिश कर रहे, असीं कहिंदे जी विकास करिया जी, वड्डे पुल बनाउणा, वड्डियां सड़कां बनाउणियां, चाहे ए बनावे चाहे बी बनावे, वह विकास नहीं। चंडीगढ़ के लोगों की कौडियों के भाव जमीन लैके अज जो इंचां के भाव बेच रहे हैं, जिहड़े मुलाजमान मिल के घर वो भी गह पता नहीं डूढ़ डूढ़ दो दो करोड़ के बेच रहे हैं, गरीब किसान अजे भी भुखा मर रहा है। सो वो ये जो पुल ने हुण जिहड़ा हाईवे दे रौला पिया ही है, उन्होंने जमीन सस्ती कवायर करके पंजाब का जिहड़ा क्योंकि एग्रीकल्चर प्रधान सूबा है, 65% के 60% जिहड़ी है इंप्लायमेंट अज भी खेती चो जनरेट हुंदी है, जिस चो 36% 35% डायरेक्ट खेती च है, खेत मजदूर से किसान दे राही, बाकी इनडायरेक्ट है। सो जे असी खेती दे मॉडल नूं किसी तरह जिहड़ा कि बाकी मुल्क च नहीं है किसी भी, इहनूं किसी तरह असी सहकारी मॉडल बना के इहदे विच जिहड़ी साडी 1,57,000 एकड़ जमीन सांझी है उहनूं असी दलतां नूं जिन्नी बनदी है 50-52,000 एकड़ उहनां नूं दे के दूजे बाकी गरीब किसानां नूं ठेके भावें घट ले जाण, सरकार कोई आमदन वास्ते नहीं हुंदी, आ कोविड च भी सरकार आमदना करदी रही है पंजाब दी नहीं दिल्ली दी मैं कहना। सो जो दे विच असीं इह मॉडल असीं विकास असीं कदे वास्ते करदे आ, जे लोग साडे भुखे मरी जाणे ने, जे 95% बच्चे स्टंटड ग्रोथ वाले ने, मालन्यूट्रिशन का शिकार ने जे 6 to 23 महीने के, तो मैं लगता नहीं भी जे साडे बच्चों ने जिवें कहा गया सुपराज जी ने कहा सी भी बच्चों अर्जी नहीं लिखनी आती, फिर असी विकास कादा कर रहे हैं, जे लोगों को इलाज नहीं मिलना फिर असी विकास कादा कर रहे हैं, जे बंदे खुशहाल नहीं होने विकास। सो विकास असी कर की दे वास्ते रहे हैं, कि असी कोई चंद घराणियां वास्ते विकास कर रहे हैं जां पंजाब दी जनता वास्ते। एक लाइन च कहांगा पंजाब दी जनता वास्ते विकास वास्ते जिहड़ा क्लासिकल मॉडल है भी बड़े पुल बना दो, बड़ी इंडस्ट्री लोड़ है, पर जो कुछ करया जा रहा है वो मैनू लगता नहीं भी पंजाब वास्ते वो फायदेमंद है, जब पंजाब उन्हों हजम कर सकता है। पंजाब दे विच कोई ना कोई मिक्स तरीका लभना पौगा, साडी खेती भी डिवेलप होवे, साडे छोटे व्यापारी भी काम करन, ते एट दी सेम टाइम असीं जिहड़ा वर्ल्ड च क्योंकि कंपीट करना है कुछ समझौते भी ऐसे हुंदे ने उहदे मुताबिक असीं अद्धा इंफ्रास्ट्रक्चर भी विकास करीए। चलो बहुत धन्यवाद डाक्टर गर्ग तुहाडा, हरजीत सिंह गिंगरा तुहाडा बहुत धन्यवाद, मनोज सिंह ग्यासपुरा तुहाडा बहुत धन्यवाद, अर्जीत सिंह कलेर तुहाडा बहुत धन्यवाद, सारे मेहमानों का बहुत ही धन्यवाद करते हैं। पंजाब में किहड़े मॉडल की लोड़ है, असीं सवाल किया सी, डाक्टर गर्ग ने अखीर में सारा कुछ समझा दिता, तो कुल मिला के अधिकारां दी लड़ाई हैगी है, अधिकार मिलन के आर्थिक संकट चो निकल के इहो जिहे मॉडल की पंजाब नूं लोड़ हैगी है, पंजाब नूं किसी कॉपी मॉडल की लोड़ नहीं हैगी, पर पंजाब दे विच गुड गवर्नेंस चाहिए है, पंजाब दे विच माफिया राज खत्म चाहिए है, तो पंजाब के जिहड़े लांघे है वह खुलणगे तां ही अर्थचारा मजबूत होगा, तो पंजाबियों की सोच नूं समझने जरूरत हैगी है, इतों का भूगोलिक स्थिति, इतों की इतों का आर्थिक ढांचा, पर कैपिटल इनकम, इतों के उजड़ते रुजगार, इतों का उजड़ता व्यापार, तो इतने माफिया का राज, इस सारे सवाल पंजाब की जनता अगे है, तो पंजाब की जनता के अगे ये सवाल उदों तक रहेंगे जो तिकर ये वोटा मंगन तुहाडे कोल आउंदे रहेंगे, तो वोटा मंगन वेले इन्हां तों पुछियो जरूर संघी ढांचे की गल कितनी करते हैं, तुहानू ताकत देने की गल कितनी करते हैं, जां सिर्फ बयानबाजियां करते हैं। बहुत धन्यवाद।